जी दोस्तों, रेडियो चन परदेसी तुसी सुन रहे हो। चन परदेसी रेडियो ते गगनदीप एक बार फिर तो हाजिर है लैके प्रोग्राम जिसका नाम है दीप लाइव शो। कहिंदे ने कि चंगे लोगों का तुहाडी जिंदगी दे विच आउणा तुहाडी किस्मत है ते उहनां नूं संभाल के रखना तुहाडा हुनर है, क्योंकि यह हुनर सीखना बहुत जरूरी है। जे तुहाडे कोल यह हुनर है तो जिंदगी च कदे भी कल्लापन तुहाडे नाल नहीं तुरूगा, क्योंकि चंगे लोगों का जदों साथ हुंदा है जिंदगी की हर बुरी तो बुरी शह जिहड़ी है वह भी अपने आप चंगे रूप दे विच तब्दील हो जाती है। वो कदों होंगी है जो चंगी एनर्जी साढ़े आले दुआले है। सो इस करके कोशिश करया करो जिंदगी कोई भी चंगा इंसान आवे उन्हें संभाल के रखने की, क्योंकि चंगे इंसान लब्भे तो भी नहीं थे होंगे ते कई बार किस्मत दे नाल अचानक तुहाडी जिंदगी च आ जाते हैं। तो जो ही थोनों एहसास होंगे ना कि इंसान चंगा फिर उन्हें कित ना जान दो, जे ये हुनर सीख लिया कित ना जान देन का तो मैं लगता भी जिंदगी फिर तुम चंगे इंसान लभने भी नहीं पैने। चंगे इंसानों के नाल अपने आप चंगे इंसानों का काफिला तुहाडे नाल हो तुरूगा ते जिंदगी जड़ी है उस दिन हार बदल जाऊगी। सो बिल्कुल जी, आप सारे ने हुनर जरूर सीखना। सो रेडियो चन परदेसी अपना रेडियो है। सो अज के इस प्रोग्राम सिलसिला भी जो लैके आए हैं ना थोड़ा सारे का पसंदीदा है, क्योंकि अज के दिन तुम अपनी कलाकारी दिखाने का मौका इस प्रोग्राम बाखूबी मिलता है, क्योंकि सिलसिला साढ़ा अज के इस प्रोग्राम का कला मंच। सो इस मंच से तुम आने अपन कवितावान कहानियां रचनावान सोहनिया जिहियां गल्लां जिहड़ियां समाज नूं किसे ना किसे रूप दे विच बदल सकदियां होण, कोई चंगी दिशा चंगी सीध दिंदियां होण, तुसीं इस मंच ते लै के आउंदे हो। सो बहुत वधिया गल्ल है, पर नाल ही हुण असीं इक टैगलाइन जरूर ऐड कीती है ते आपां जरूर इह गल सांझी करिया करांगे कि कोई भी रचना कोई भी विचार कोई भी अहसास अजिहा ना लै के आओ जिहड़ा किसे दे मन नूं ठेस पहुँचाउंदा। सो चंगीआं गल्लां जिन्नीआं असीं समाज च फैलावांगे उन्ना ही चंगापन जिहड़ा साडे दिमाग दे विच साडे ज़हन दे विच साडे मन दे विच घूमूगा, ताकि असीं समाज दे विच किते ना किते किसे ना किसे तरीके कोई चंगा बदलाव कर सकीए। सो प्रोग्राम दे विच तुसीं आउणा किवें आ, फटाफट फोन नंबर जिहड़ा है साडा नोट कर लो। सो +91 जरूर लगा लियो 7625 98 33 91 भारती स्टूडियो दा इह अपना नंबर है जिस नूं डायल करके तुसीं प्रोग्राम च आ सकदे हो। नंबर फिर मैं रिपीट कर दिंदी हां, +91 लगा के 7625 98 33 91 ये नंबर है जिहड़ा तुहानूं इस प्रोग्राम च लैके आ जाऊगा। तुसीं प्रोग्राम दे विच अपनियां रचनावां वट्सएप ऑडियो दे रूप विच भेज सकदे हो, वट्सएप कॉल कर सकदे हो, डायरैक्ट कॉल कर सकदे हो, जिहड़ा भी जरिया तुहानूं प्रोग्राम दे विच आउण दे लई सौखा लगदा ना तुसीं उस जरिए दा इस्तेमाल करके इस मंच ते आ सकदे हो ते माइक दे नाल पा सकदे हो अपनी सांझ। करिए फिर अज दे इस प्रोग्राम की शुरुआत, क्योंकि साढ़े कोल इस वेले दो कॉलर जिहड़े आ ऑलरेडी आ चुके ने, तीसरे चौथे पंजवें साढ़े नाल सांझ बनाउण दी कोशिश दे विच ने। तो बहुत सारे तुहाडे सुनेहे मैसेज भी आ गए हैं जिन्हां दी सांझ आपां प्रोग्राम दे विच निरंतर नाल नाल पाउंदे रहांगे। तो अज आपां कोशिश करांगे कि सुनेहे बिल्कुल एंड दे नाल लैके जाइए, क्योंकि कल प्रोग्राम दे विच सानूं इक नवीं गल सुणन नूं मिली कि भाई मैसेज जिहड़े ना पसेंजर ट्रेन दे विच चढ़ जांदे ने या पसेंजर ट्रेन वांगू खूंजे लग जांदे ने। तो अज आपां इस पसेंजर ट्रेन नूं जिहड़ा ना बिजली वाला इंजन ला के रखणा ते पसेंजर ट्रेन नहीं बनाउणी आ। सो समा जड़ा ना उसका ख्याल तुसी अज सारे ने आप ही रखना, क्योंकि कला मंच वाले दिन अपने को बहुत सारे स्रोते ने जेडे अपनी कला जी है लैके सांझ बनाना चाहते हैं इस मंच से। सो इस करके समय का ख्याल रखते हुए कर रहे हैं प्रोग्राम की शुरुआत। मैं भी गल्लां घट करूंगी ते तुहाडियां सारियां सुनूंगी, क्योंकि तुहाडे कोले कला जो बाकमाल है। पहले साढ़े स्रोते है जी बिल्कुल नवा नंबर मेरे को शो हो रहा है 984 लास्ट नंबर है। आओ पाने सांझ कि अज सानू इस नवे नंबर तो कि नवे स्रोते की आवाज सुनने को मिलेगी, कितों ये प्रोग्राम के नाल सांझ बना रहे हैं, की इन्हों का नाम है। तो अज कला मंच सिलसिले दे विच पहले कॉलर बन रहे ने, वधाई दे पात्र ते बन गए ने। पाइए फिर सांझ, स्वागत जी प्रोग्राम च। हां जी जी, कौन बोल रहे हो? मैं तरसेम सिंह बोल रहा हूं, पिंड रामैण भाई जी। तरसेम जी, सब तो पहला ते ना रेडियो चन परदेसी दे साडे इस प्रोग्राम दे परिवार दे विच तुहाडा निग्गा जिहा स्वागत। बड़ा वधिया लग्या कि अज पहले कॉलर ओह भी साडे बिलकुल नवे स्रोते ने जिहड़े इस परिवार दे विच आए ने। सो स्वागत है तरसेम जी तुहाडा ते अज कला मंच सिलसिला ते कला दी सांझ सारे स्रोते पाउंदे। तुसीं अपने नाल केड़ी कला लै आए हो जिहड़ी सानूं अज इस मंच ते सुनाओगे या साडे नाल सांझी करोगे? हां जी, सुनो जी, एक लांघी जवानी बारे आई जी। आ जाओ फिर माइक अप करते तुहाडे हवाले। ठीक है जी। लंघ गई जवानी हुण आ गया बुढ़ापा बाबा, लंघ गई जवानी हुण आ गया बुढ़ापा बाबा, जेड़ा बीत गया समा दूजी वार कित्थों भालदा, 60 नूं तू पहुंच गया कालिया तो चिट्टे आ गए, 60 नूं तू पहुंच गया कालिया तो चिट्टे आ गए, हुण रेशमी पोशाकां रंगदार कित्थों भालदा। क्या बात, दुखदे ने गोडे तेरे तुरिया नहीं जांदा बाबा, ओए दुखदे ने गोडे तेरे तुरिया नहीं जांदा बाबा, मिलखा संवाली रफ्तार कित्थों भालदा।
दे गईयां जवाब अखां दिसनों भी घट होया, हुण दे गईयां जवाब अखां दिसनों भी घट होया, पहला वाले उड़ दे शिकार कित्थों पालदा, कोल ना बिठाया कदे पोते अते पोतियां नूं, कोल ना बिठाया कदे पोते अते पोतियां नूं, हुण उन्हां कोलों दस सत्कार कित्थों पालदा, भैणा भाईआं नाल सदा रखिआ तूं वैर बाबा, ओए भैणा भाईआं नाल सदा रखिआ तूं वैर बाबा, उन्हां कोलों दस हुण प्यार कित्थों पालदा, मुड़ के नहीं आउणे जिहड़े मौत दे जहाज चढ़े, मुड़ के नहीं आउणे जिहड़े मौत दे जहाज चढ़े, रामे आने वाले आ ओ यार कित्थों पालदा, हुण रह गया जो समां बाकी कर लै भजन सेमे, और हुण रह गया जो समां बाकी कर लै भजन सेमे, रहण लई तू सदा अधिकार कित्थों पालदा, हुण रहण लई तू सदा अधिकार कित्थों पालदा। वाह जी वाह तरसेम जी, बहुत सोहनी रचना। सो वाकई बहुत सोहने तरीके दे नाल पूरा जीवन दा वाख्यान कीता है, और आखरी उम्र दे विच जाके बहुत सारियां चीजां बहुत सारियां गल्लां ने जिहड़ियां साडे ज़हन च घूमदियां ने, पर समां लंघे तो बाद वो सिर्फ गल्लां ते कहानियां बनदियां ने। सो बाखूबी बयान कीतियां ने जी तुसीं शब्दां दे विच इह गल्लां, ते बहुत सोहनी शब्दावली। सो वाकई बड़ा वधिया लग्या कि तुसीं साडे नाल इस मंच ते आए, सांझ पाई अपने विचारां दी। सो आउण वाले समें दे विच वी वादा चाहांगे कि तुसीं प्रोग्राम दे नाल जुड़दे रहोगे, रेडियो चन परदेसी दा हिस्सा बनोगे। सो बहुत वधिया लग्या तरसेम जी कि तुसीं इस मंच ते आए, ते प्रोग्राम दे नाल जुड़न दे लई सांझ बनाउण दे लई बहुत बहुत शुक्रिया। धन्नवाद जी। सो बिल्कुल जी, ये सन तरसेम जी जो अज पहली बार साडे इस मंच ते साडे नाल जुड़े, और बहुत सोहनी रचना जिहड़ी आ सुना के गए ने। सो कई शब्द कौड़े हुंदे ने सुन के, थोड़े जे दिल नूं भी लगदे ने ना, पर सच्चाई सच्चाई हुंदी है। सो यह सच्चाई बहुत सारियां जगह ते सानूं देखण नूं भी मिलदी है। ते लो जी, प्रोग्राम दे विच इस वेले दविंदर दीप जी भूंदड़ बठिंडा तो साडे नाल जुड़े हुए ने, नाल नाल गुरदीप दानी जी प्रोग्राम दे नाल जुड़ चुके ने, भीम सैन जी लगातार अपनी सांझ बना रहे ने, बिंदर कौर भैन जी भी प्रोग्राम दे नाल जुड़ रहे ने। सो बहुत सारियां कॉलां ने जिहड़ियां तुहाडियां मेरे कोले शो हो रही ने, पर पहला साढ़े जिन्ने सरोते इस मंच ते आए ने उन्हां दी सांझ पा लईए मैसेज दे जरिए जो जुड़े ने प्रोग्राम दे विच। जिहड़ा पहला मैसेज मेरे कोले शो हो रहा जी, बिल्कुल परमिंदर खहरा जी दा, जो इस वेले साडे नाल इस मंच ते जुड़े हुए ने। सो परमिंदर खहरा जी वल्लों बहुत सोहणियां तस्वीरां कैनेडा दियां साडे नाल सांझियां कीतियां गईयां ने जी, बड़े सोहने रेलवे ट्रैक जिहड़े इन्हां ने सानूं दिखाए ने टोरंटो दे। सो एक ट्रैक दे असीं स्टेटस ते पहुँचा दिता, सो तुसीं वेख सकदे हो टोरंटो दे इस ट्रेन ट्रैक नूं। ते नाल नाल हरजिंदर छिंदा जी साडे नाल जुड़े ने जी, पत्ती सुखू तों नथाणा ज़िला बठिंडा इन्हां दा, ते इन्हां दे वल्लों चंद लाइनां भी भेजियां गईयां ने। हरजिंदर सिंह छिंदा, जसवीर जसी, गगन सोनी, जसमीन रेखा, पत्ती सुखू पिंड नथाणा बठिंडा तों कहंदे, अंगुलियां ही निभा रही हैं रिश्ते आजकल, जुबान से निभाने का वक्त कहाँ है, सब टच में बिजी हैं लेकिन टच में कोई कहाँ है, टच में कोई कहाँ है। क्या बात है, बिल्कुल गल सही है जी। हुण असीं टच दे विच नहीं हैगे, उंगलियां ही जिहड़ियां ने साडे रिश्ते निभा रहीयां ने। ते कह रहे मैसेज पढ़न दे लई घट्टो घट 10 मिनट दा जरूर राखवें रख्या करो गगन जी, क्योंकि बहुत सारे सरोते खास करके मेरे वर्गे कॉल कट करदे ने। बिल्कुल हरजिंदर जी, तुहाडी गल सही है, मेरे कोल इन्ने सोहणे मैसेजेस आउंदे आ कई वार, ते वाकई मतलब जिहनूं कहिंदे ना कि दिन बन जांदा, इन्ने सोहणे सोहणे तुहाडे सुनेहे हुंदे ने, ते मैनूं खुद नूं अफसोस हुंदा जदों उह पढ़न तों रहि जांदे ने। हुण आपां इस गल वल जरूर तवज्जो देवांगे, टाइमली तुहाडे सुनेहे जिहड़े आ मैं कोशिश करिया करूंगी कि मैं प्रोग्राम दे विच पढ़दा आखिर तक ना लै जावां। रशपाल जी लंडन तों प्रोग्राम दे नाल जुड़ गए ने, गगन जी हाजरी कबूल करो। बिल्कुल कबूल है हाजरी तुहाडी, रशपाल जी, ज्ञान गुलाटी जी आ गए ने जी, सति श्री अकाल, नमस्कार और जय श्री राम। ए मेरे वालों ज्ञान जी तुहानू। ते सुरजीत सिंह औलख जी प्रोग्राम ज आ गए ने जी, तरसेम सिंह जी रामेयाणा जी दी रचना कहंदे, लंघ गई जवानी बहुत खूब। सो वाकई बहुत सोहनी रचना सी। ते रामजीत खंगूड़ा जी भी प्रोग्राम दे नाल जुड़े हुए ने जी, रामजीत खंगूड़ा जी कह रहे वाजी वाह तरसेम जी क्या बात, रंग बन गए हो। ते नाल नाल गुरदीप दानी जी फुलो मिठी तो प्रोग्राम च वाजी वाह रामेयाणा साहब कहंदे, तरसेम जी क्या बात है, कमाल कर गए हो। ते गुरदीप सिंह जी पिंड डाला तो भी पसंद कर रहे ने रचना ते प्रोग्राम च ने, कुलवंत जी इटली तो प्रोग्राम दे नाल जुड़ गए ने जी, और साडे इस मंच ते नाल चल रहे ने, सति श्री अकाल बुला रहे ने। रचना कहंदे बहुत वधिया लगी, पहली रचना ही जिहड़ी है प्रोग्राम दे विच सुन के आनंद आ गया, शुक्रिया। हरमेल जी बठिंडा तो पहुंच गए ने सति श्री अकाल दे नाल, ते नाल नाना नन्नी परी हरगुन भी इन्हां दे नाल आउंदी आ, ते हुण साडी छोटी जी इक स्रोता बन गई है, ते हरगुन तुहाडा वी स्वागत। ते राम सिंह जी फुलो मिठी तो प्रोग्राम दे नाल, सति श्री अकाल गगन भैन जी, बहुत सोहनी शुरुआत, शुक्रिया।
ਪਿੰਡ ਪਿੰਡਰ ਕਲਾਂ ਸੰਗਰੂਰ ਤੋਂ ਵੀ ਸਾਡੇ ਸਰੋਤੇ ਜਿਹੜੇ ਸਾਡੇ ਨਾਲ ਨੇ ਜੀ ਔਰ ਕੌਣ ਕੌਣ ਨੇ ਇਹਨਾਂ ਦੇ ਵੱਲੋਂ ਸੁਨੇਹਾ ਟਾਈਪ ਕੀਤਾ ਜਾ ਰਿਹਾ ਰੂਪ ਸਿੰਘ ਜੀ ਤੇ ਨਾਲ ਨਾਲ ਮਨਜੀਤ ਕੌਰ ਛਿੰਦਾ ਜੀ ਇਹਨਾਂ ਦੇ ਨਾਲ ਨੇ ਗਿਆਨ ਗੁਲਾਟੀ ਜੀ ਜਿਹੜੇ ਆ ਉਹਨਾਂ ਦੀ ਮੇਰੇ ਕੋਲ ਲਗਾਤਾਰ ਕਾਲ ਸ਼ੋ ਹੋ ਰਹੀ ਹੈ ਗਿਆਨ ਜੀ ਬਹੁਤ ਜਲਦ ਤੁਹਾਡੇ ਨਾਲ ਸਾਂਝ ਬਣਾਉਣੇ ਅੰਗਰੇਜ਼ ਗੇਜਾ ਜੀ ਚੰਦਵਾਜਾ ਫਰੀਦਕੋਟ ਤੋਂ ਪ੍ਰੋਗਰਾਮ ਦੇ ਨਾਲ ਜੁੜ ਗਏ ਨੇ ਦਵਿੰਦਰ ਕੌਰ ਧਾਲੀਵਾਲ ਜੀ ਅਮਰੀਕਾ ਦੀ ਧਰਤੀ ਤੋਂ ਹਮੇਸ਼ਾ ਇੱਕ ਚਾਹ ਦੇ ਕੱਪ ਦੇ ਨਾਲ ਸਾਡੇ ਨਾਲ ਜੁੜਦੇ ਨੇ ਕਿਉਂਕਿ ਸਾਡੇ ਪ੍ਰੋਗਰਾਮ ਦੇ ਨਾਲ ਇਹਨਾਂ ਦੀ ਸਵੇਰ ਹੁੰਦੀ ਹੈ ਜੀ ਔਰ ਸਵੇਰੇ ਸਵੇਰੇ ਇਹ ਸਾਡੇ ਨਾਲ ਜੁੜਦੇ ਨੇ ਤੇ ਨਾਲ ਨਾਲ ਕਹਿ ਰਹੇ ਹੈਲੋ ਸਵੀਟੀ ਹਾਊ ਆਰ ਯੂ ਆਈ ਐਮ ਅਪ ਐਂਡ ਵਿਲ ਬੀ ਲਿਸਨਿੰਗ ਯੋਰ ਪ੍ਰੋਗਰਾਮ ਲਵ ਯੂ ਪ੍ਰਿੰਸਸ ਬਹੁਤ ਬਹੁਤ ਸ਼ੁਕਰੀਆ ਇਹਨਾਂ ਪਿਆਰ ਸਤਿਕਾਰ ਸਾਡੇ ਤੱਕ ਪਹੁੰਚਾਉਣ ਦੇ ਲਈ ਦਵਿੰਦਰ ਜੀ ਅਵਤਾਰ ਜੀ ਦੇਹਰਾਦੂਨ ਉੱਤਰਾਖੰਡ ਤੋਂ ਪ੍ਰੋਗਰਾਮ ਦੇ ਨਾਲ ਜਗਦੀਸ਼ ਰਾਏ ਗਰਗ ਜੀ ਮਾਨਸਾ ਤੋਂ ਜਰਨੈਲ ਜੀ ਦੁਬਈ ਤੋਂ ਰਾਕੇਸ਼ ਜੀ ਪਰਥ ਆਸਟ੍ਰੇਲੀਆ ਤੋਂ ਮਾਹੀ ਸਿੱਧੂ ਜੀ ਮਾਨਸਾ ਤੋਂ ਇਸ ਪ੍ਰੋਗਰਾਮ ਦੇ ਨਾਲ ਜਗਤਾਰ ਸਿੰਘ ਰਾਏ ਜੀ ਵਿਨੀਪੈਕ ਤੋਂ ਪ੍ਰੋਗਰਾਮ ਦੇ ਨਾਲ ਨੇ ਬਾਬੂ ਸਿੰਘ ਮਾਨ ਜੀ ਵੀ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਨੇ ਕੈਪਟਨ ਦਵਿੰਦਰ ਸਿੰਘ ਜੀ ਪਿੰਡ ਜੱਸਲ ਤੋਂ ਸਾਡੇ ਨਾਲ ਨੇ ਕੁਲਵੰਤ ਸਿੱਧੂ ਜੀ ਟੋਰਾਂਟੋ ਤੋਂ ਪ੍ਰੋਗਰਾਮ ਦੇ ਨਾਲ ਗੁਰਜੀਤ ਜੀ ਬਠਿੰਡਾ ਤੋਂ ਗੁਰਦੇਵ ਸਿੰਘ ਗਰਚਾ ਜੀ ਵੀ ਪ੍ਰੋਗਰਾਮ ਦੇ ਨਾਲ ਨੇ ਸੁਨੀਤਾ ਜੀ ਨਵਾਂ ਸ਼ਹਿਰ ਤੋਂ ਮਨਜੀਤ ਜੀ ਮੋਕੇਰੀਆਂ ਕੈਲੀਫੋਰਨੀਆ ਤੋਂ ਨਰਿੰਦਰ ਜੀ ਜਿਹੜੇ ਆ ਬਠਿੰਡਾ ਤੋਂ ਬਹੁਤ ਸਾਰੇ ਸਰੋਤੇ ਨੇ ਜਿਹੜੇ ਇਸ ਵੇਲੇ ਸਾਡੇ ਨਾਲ ਸਾਂਝ ਬਣਾ ਚੁੱਕੇ ਨੇ ਪਰ ਨਾਲ ਨਾਲ ਕਾਲ ਦੇ ਜ਼ਰੀਏ ਵੀ ਜਿਹੜੇ ਸਰੋਤੇ ਇੰਤਜ਼ਾਰ ਕਰ ਰਹੇ ਨੇ ਉਹਨਾਂ ਦੇ ਇੰਤਜ਼ਾਰ ਦੀਆਂ ਘੜੀਆਂ ਲੰਬੀਆਂ ਹੋ ਰਹੀਆਂ ਨੇ ਆਪਾਂ ਜ਼ਿਆਦਾ ਲੰਬੀਆਂ ਨਹੀਂ ਕਰਾਉਂਦੇ ਅਤੇ ਬਾਕੀ ਦੇ ਜਿਹੜੇ ਮੇਰੇ ਕੋਲ ਸੁਨੇਹੇ ਪਹੁੰਚੇ ਨੇ ਨਾ ਉਹਨਾਂ ਦੀ ਸਾਂਝ ਵੀ ਪਾਵਾਂਗੇ ਅਤੇ ਅੱਜ ਮੇਰੇ ਕੋਲ ਆਡੀਓ ਮੈਸੇਜ ਨੰਨੇ ਮੁੰਨੇ ਬੱਚਿਆਂ ਦੀ ਆਵਾਜ਼ ਦੇ ਵਿੱਚ ਬਹੁਤ ਸੋਹਣੀਆਂ ਰਚਨਾਵਾਂ ਵੀ ਪਹੁੰਚੀਆਂ ਨੇ ਅਤੇ ਮੇਰੀ ਕੋਸ਼ਿਸ਼ ਰਹੂਗੀ ਕਿ ਅੱਜ ਉਹ ਵੀ ਰਚਨਾਵਾਂ ਤੁਹਾਨੂੰ ਜ਼ਰੂਰ ਸੁਣਾਈਏ ਅਤੇ ਸਭ ਤੋਂ ਪਹਿਲਾਂ ਸਾਂਝ ਪਾਉਣ ਲੱਗਿਆਂ ਜੀ ਹੁਣ ਦਵਿੰਦਰ ਦੀਪ ਭੁੰਦੜ ਜੀ ਨਾਲ ਜੋ ਬਠਿੰਡਾ ਤੋਂ ਸਾਡੇ ਨਾਲ ਨੇ ਸੋ ਸਵਾਗਤ ਹੈ ਦਵਿੰਦਰ ਜੀ ਪ੍ਰੋਗਰਾਮ 'ਚ ਮੈਮ ਸਤਿ ਸ਼੍ਰੀ ਅਕਾਲ ਜੀ ਜੀ ਸਤਿ ਸ਼੍ਰੀ ਅਕਾਲ ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ ਹਾਂਜੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਅੱਜ ਇੱਕ ਗੀਤ ਹੈ ਉਹਦੇ ਰਹਿ ਗਿਆ ਸੀ ਵਿੱਚ ਵਿਚਾਲੇ ਜੀ ਪਰਦੇਸੀਆਂ ਦੇ ਨਾਲ ਸੰਬੰਧਿਤ ਹੈ ਜੀ ਪਰਦੇਸੀ ਸੱਜਣਾ ਦੋਸਤਾਂ ਦੇ ਨਾਲ ਜੀ ਸਾਂਝ ਪਾਉਣੇ ਆ ਆ ਜਾਓ ਫਿਰ ਪਰਦੇਸੀ ਨਾਲ ਮਿਓ ਨਾ ਲਾਈਏ ਭਾਵੇਂ ਲੱਖ ਟਕੇ ਦਾ ਹੋਵੇ ਇੱਕ ਗੱਲੋਂ ਪਰਦੇਸੀ ਵੀ ਚੰਗਾ ਨਾਲੇ ਯਾਦ ਕਰੇ ਨਾਲੇ ਰੋਵੇ ਪਰਦੇਸੀਆਂ ਦੀ ਜ਼ਿੰਦਗੀ ਕਾਦੀ ਜ਼ਿੰਦਗੀ ਹੈ ਪਰਦੇਸੀਆਂ ਦੀ ਜ਼ਿੰਦਗੀ ਕਾਦੀ ਜ਼ਿੰਦਗੀ ਹੈ ਮਿੱਠੀ ਜੇਲ ਚ ਤੜਪਣਾ ਤੇ ਰੋਣਾ ਪੈਸੇ ਥੱਲੇ ਦੱਬ ਗਏ ਚਾ ਦੇ ਲਾਉਂਦੇ ਕੁਆਰੇ ਪੈਂਦਾ ਆਉਂਦਿਆਂ ਚ ਵਕਤ ਲੰਘਾਉਣਾ ਪਰਦੇਸੀਆਂ ਦੀ ਜ਼ਿੰਦਗੀ ਕਾਦੀ ਜ਼ਿੰਦਗੀ ਹੈ ਅਸੀਂ ਜੰਗਲੀ ਕਬੂਤਰਾਂ ਦੀ ਡਰ ਵਿੱਚੋਂ ਵਿਛੜੇ ਤੇ ਚਿੜੀਆ ਘਰਾਂ ਚ ਕੈਦ ਹੋ ਗਏ ਐਸੀ ਚੂਗੀ ਚੋਗ ਸਾਨੂੰ ਇੰਜ ਜਾਪੀ ਜਾਵੇ ਜਾਣੀ ਆਪਣੇ ਪਰਾਂ ਚ ਕੈਦ ਹੋ ਗਏ ਭੁੱਲ ਗਿਆ ਸਾਨੂੰ ਮਿਲੇ ਅੰਬਰਾਂ ਦੀ ਹਿੱਕ ਉੱਤੇ ਭੁੱਲ ਗਿਆ ਸਾਨੂੰ ਮਿਲੇ ਅੰਬਰਾਂ ਦੀ ਹਿੱਕ ਉੱਤੇ ਬਾਜ਼ੀ ਪਾਉਣਾ ਉੱਡਣਾ ਅੜਾਉਣਾ ਪੈਸੇ ਥੱਲੇ ਦੱਬ ਗਏ ਚਾ ਦੇ ਲਾਉਂਦੇ ਕੁਆਰੇ ਪੈਂਦਾ ਔਂਕਿਆਂ ਚ ਵਕਤ ਲੰਘਾਉਣਾ ਪਰਦੇਸੀਆਂ ਦੀ ਜ਼ਿੰਦਗੀ ਕਾਦੀ ਜ਼ਿੰਦਗੀ ਹੈ ਪਿੰਡ ਨਾਡੂ ਖਾਂ ਤੋਂ ਕਦੇ ਓਏ ਨਾ ਕਹਾਈ ਇੱਥੇ ਦੁਖੀ ਦੇ ਗੋਰੇ ਤੋਂ ਸਹੀਏ ਘੂਰੀਆਂ ਇੱਕ ਚਿੱਤ ਕਰੇ ਘੋਗਾ ਕਰ ਦਈਏ ਚਿੱਤ ਖੂਨ ਖੌਲਦਾ ਤੇ ਉੱਠਦੀਆਂ ਲੂਰੀਆਂ ਸਿਰਦਾਰ ਹੋ ਕੇ ਔਖੇ ਮਾਰਨੇ ਸਲੂਟ ਯਾਰ ਸਿਰਦਾਰ ਹੋ ਕੇ ਔਖੇ ਬੜੇ ਮਾਰਨੇ ਸਲੂਟ ਯਾਰੋ ਔਖਾ ਸਾਰ ਕਹਿ ਕੇ ਗਰਾਂ ਨੂੰ ਬੁਲਾਉਣਾ ਪੈਸੇ ਥੱਲੇ ਦੱਬ ਗਏ ਚਾ ਦੇ ਲਾਉਂਦੇ ਕੁਆਰੇ ਪੈਂਦਾ ਔਂਕਿਆਂ ਚ ਵਕਤ ਲੰਘਾਉਣਾ
परदेसियां दी जिंदगी कादी जिंदगी है। दिल करे बेदला मैं मारते उडारी लम्मी मुड़ जावा सोने दे करानू, पर जदों देखा कर जाई बापू वाले अते सुख के तवीत होई मानू, मन मार फिर शुरू कर दे दाए, मन मार फिर शुरू कर दे दाए, मिलना च ओवर टाइम लाना, पैसे थले दब गए दिलां दे कुआरे पैंदा होंकिया च वक्त लंघाना, परदेसियां दी जिंदगी कादी जिंदगी है। बहुत बहुत शुक्रिया, मेहरबानी क्या जी। बात है दविंदर जी, बहुत सोहना गीत, बहुत सोहनी तुहाडी कलम ते बहुत सोहने अंदाज च तुसीं गीत सुनाया। सो बहुत बहुत शुक्रिया प्रोग्राम दे नाल जुड़न दे लई, सांझ बनाउन दे लई। सो बिल्कुल जी, प्रोग्राम दे विच इस वेले साडे नाल जुड़े होए ने गुरदीप दानी जी पिंड फुल मिठी तो। सो कलम इहनां दे वी बाकमाल लिखदी है, ते चलदे आ जी गुरदीप दानी जी वल देखदे आ अज इहनां दी कलम ने किहड़े कला दे रंग ओह कर रहे ने जिहड़े इस मंच ते साडे नाल सांझे करनगे पौनिया सांझ। सो गुरदीप दानी जी, स्वागत प्रोग्राम च। ਸਤਿ ਸ਼੍ਰੀ ਅਕਾਲ ਗਗਨ ਮੈਡਮ ਜੀ। ਜੀ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ। ਤੇ ਫਿਰ ਅੱਜ ਕਲਮ ਦੇ ਨਾਲ ਕਿਹੜੀ ਖਾਸ ਕਲਾਕਾਰੀ ਜਿਹੜੀ ਹੈ ਲੈ ਕੇ ਆਏ ਹੋ ਇਸ ਮੰਚ ਦੇ ਵਿੱਚ? ਅੱਜ ਕੱਲ ਜੋ ਵੀ ਮੁੱਦੇ ਚੱਲ ਰਹੇ ਆ ਉਹਨਾਂ ਤੇ ਕੁਝ ਲਿਖਿਆ ਹੋਇਆ ਜੀ। ਆ ਜਾਓ ਫਿਰ, ਮਾਈਕ ਕਰਤਾ ਆਪਾਂ ਤੁਹਾਡੇ ਹਵਾਲੇ। ਆਓ ਨੀ ਸਹੇਲੀਓ, ਬੈਠੋ ਨੀ ਸਹੇਲੀਓ, ਲਾਗੇ ਕੋਈ ਰੋਟੀਆਂ ਦਾ ਤੂਰ, ਭਖ ਰਹੇ ਮੁੱਦਿਆਂ ਦੀ ਸਿਰੋ ਗੱਲਬਾਤ, ਸੱਚ ਵਾਲਾ ਕਪਿਆ ਤੰਦੂਰ। ਆਓ ਨੀ ਸਹੇਲੀਓ, ਬੈਠੋ ਨੀ ਸਹੇਲੀਓ, ਲਾਈਏ ਕੋਈ ਰੋਟੀਆਂ ਦਾ ਪੂਰ। ਪਿਓ ਪੁੱਤਾਂ ਵਿੱਚ ਹੁਣ ਮੌਕਾ ਤੋਂ ਘੱਟ ਗਿਆ, ਕਿਹੋ ਜਿਹੀ ਆ ਗਈ ਭੈਣੋ ਰੁੱਤ, ਮਾਵਾਂ ਤਾਂ ਕਮਾਵਾਂ ਕਦੇ ਹੁੰਦੀਆਂ ਨਾ ਵੇਖੀਆਂ, ਪੁੱਤ ਕਾ ਤੋਂ ਹੁੰਦੇ ਨੇ ਕਪੁੱਤ। ਬੋੜ ਵਾਲੀ ਦਾੜੀ ਨਾਲ ਪਹਿਲਾਂ ਰਹਿਣ ਝੂਠ ਦੇ, ਪਿੱਛੋਂ ਕਾ ਤੋਂ ਹੁੰਦੇ ਮਜਬੂਰ। ਆਓ ਨੀ ਸਹੇਲੀਓ, ਬੈਠੋ ਨੀ ਸਹੇਲੀਓ, ਲਾਈਏ ਕੋਈ ਰੋਟੀਆਂ ਦਾ ਪੂਰ। ਲੱਗਦਾ ਹੈ ਵੱਡੇ ਦੇ ਹੱਥ ਇਨਸਾਫ ਵਾਲੇ, ਜਾਂ ਵੱਡੀ ਸੱਚ ਦੀ ਜਵਾਨ, ਗੂੰਗੀ ਵੈਰੀ ਹੋਈ ਤਾਈਓ ਸਾਰੀ ਹੀ ਮਨੁੱਖਤਾ, ਅੰਗਹੀਨ ਹੋਏ ਇਨਸਾਨ। ਆਸਾਂ ਤੇ ਉਮੀਦਾਂ ਵਾਲੇ ਬੂਟਿਆਂ ਤੋਂ ਭੈਣੋ ਹੁਣ ਝੜ ਜਾਵੇ ਪਲਾਂ ਵਿੱਚ ਦੂਰ। ਆਓ ਨੀ ਸਹੇਲੀਓ, ਬੈਠੋ ਨੀ ਸਹੇਲੀਓ, ਲਾਈਏ ਕੋਈ ਰੋਟੀਆਂ ਦਾ ਪੂਰ। ਬੰਦ ਕਰੋ ਕੁੱਟਣੀ ਸੱਸ ਨੀ ਸੰਦੂਕਾਂ ਓਲੇ, ਸੱਸਾਂ ਤਾਈ ਦੇਵੋ ਸੱਚਾ ਪਿਆਰ, ਸਾਂਭਦੇ ਹੋ ਪੇਟੀ ਵਿੱਚ ਹੁਣ ਲੂਣ ਘੋਟਣੇ ਨੂੰ, ਬੜਾ ਲਿਆ ਜੇਠਾਂ ਦੇ ਵੀ ਮਾਰ। ਕਿੱਥੇ ਜੀ ਹੁਣ ਦੱਸੋ ਜੀਜੇ ਵਾਲੀ ਵਾਸਨੀ, ਕੱਢਤਾ ਮਹਿੰਗਾਈ ਨੇ ਗਰੂਰ। ਆਓ ਨੀ ਸਹੇਲੀਓ, ਬੈਠੋ ਨੀ ਸਹੇਲੀਓ, ਲਾਈਏ ਕੋਈ ਰੋਟੀਆਂ ਦਾ ਸੂਰ। ਸ਼ੇਮਾ ਦਰਿਆ ਹੁਣ ਨਸ਼ਿਆਂ ਦਾ ਵਗਦਾ ਹੈ, ਇਹ ਤਾਂ ਸੱਚ ਮੁੱਦਾ ਗਈ ਭੁੱਲ ਮੈਂ, ਕੁਝ ਨਸ਼ਿਆਂ ਦੀ ਭੇਟਾ ਬਾਕੀ ਦੇ ਜਹਾਜ ਚੜੇ, ਕਰਨਾ ਕੀ ਬਾਕੀ ਰਹਿੰਦਾ ਫੁੱਲ ਮੈਂ।
ਫੁੱਲੋ ਮਿੱਠੀ ਬਾਲਿਆ ਜੇ ਵਾਲਣ ਹੀ ਗਿੱਲਾ ਹੋ ਜੇ ਦਾਨੀ ਕਿਵੇਂ ਟਪੂਗਾ ਤੰਦੂਰ ਆਓ ਨੀ ਸਹੇਲੀਓ ਬੈਠੋ ਨੀ ਸਹੇਲੀਓ ਲਾਈਏ ਕੋਈ ਰੋਟੀਆਂ ਦਾ ਤੂਰ ਲਾਈਏ ਕੋਈ ਰੋਟੀਆਂ ਦਾ ਤੂਰ ਸੋ ਮਿਹਰਬਾਨੀ ਮੈਡਮ ਕਿਆ ਬਾਤ ਹੈ ਕਿਆ ਬਾਤ ਹੈ ਗੁਰਦੀਪ ਜੀ ਬਹੁਤ ਸੋਹਣੀ ਕਲਮ ਬਹੁਤ ਸੋਹਣੀਆਂ ਗੱਲਾਂ ਸੋ ਵਾਕਈ ਜੀ ਰੋਟੀਆਂ ਦਾ ਪੂਰ ਲਾਉਂਦੇ ਹੋਏ ਇਹਨਾਂ ਗੱਲਾਂ ਦੀ ਵਿਚਾਰ ਚਰਚਾ ਕਰਨੀ ਬਹੁਤ ਜ਼ਰੂਰੀ ਹੈ ਸੋ ਸਮਾਜਿਕ ਮੁੱਦੇ ਨੇ ਜਿਹੜੇ ਅੱਜ ਕੱਲ੍ਹ ਸਮਾਜ 'ਚ ਫੈਲ ਰਹੇ ਨੇ ਬਖੂਬੀ ਬਿਆਨ ਕੀਤੇ ਨੇ ਤੁਸੀਂ ਬਹੁਤ ਸੋਹਣਾ ਤੁਹਾਡਾ ਅੰਦਾਜ਼ ਇਸ ਰਚਨਾ ਨੂੰ ਪੇਸ਼ ਕਰਨ ਦਾ ਸੋ ਗੁਰਦੀਪ ਦਾਨੀ ਜੀ ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਣੀ ਕਲਮ ਤੋਂ ਬਹੁਤ ਸੋਹਣੀ ਕਲਾਕਾਰੀ ਸਿਰਜ ਕੇ ਇਸ ਮੰਚ 'ਤੇ ਪਹੁੰਚੇ ਸ਼ੁਕਰੀਆ ਪ੍ਰੋਗਰਾਮ ਨਾਲ ਜੁੜਨ ਦੇ ਲਈ ਸੋ ਬਿਲਕੁਲ ਜੀ ਗੁਰਦੀਪ ਦਾਨੀ ਜੀ ਦੀ ਰਚਨਾ ਹੁਣੇ ਆਪਾਂ ਸੁਣੀ ਜਿਹੜੀ ਬਾ ਕਮਾਲ ਸੀ ਹੁਣ ਆਪਾਂ ਚੱਲਦੇ ਹਾਂ ਲੰਡਨ ਕਿਉਂਕਿ ਰਿਸ਼ਪਾਲ ਜੀ ਬਿਲਕੁਲ ਤਿਆਰ ਬੈਠੇ ਨੇ ਜੀ ਸਾਨੂੰ ਸਾਰਿਆਂ ਨੂੰ ਜਿਹੜਾ ਰਿਸੀਵ ਕਰਨ ਦੇ ਵਾਸਤੇ ਸੋ ਲਓ ਫਿਰ ਹੁਣ ਆਪਾਂ ਪਹੁੰਚ ਗਏ ਲੰਡਨ ਰਿਸ਼ਪਾਲ ਜੀ ਕੋਲ ਸੋ ਰਿਸ਼ਪਾਲ ਜੀ ਸਵਾਗਤ ਪ੍ਰੋਗਰਾਮ 'ਚ ਸਤਿ ਸ਼੍ਰੀ ਅਕਾਲ ਗਗਨ ਜੀ ਤੇ ਸਾਰੇ ਹੀ ਸਰੋਤਿਆਂ ਨੂੰ ਜੀ ਮੈਂ ਅਸਲ ਦੇ ਵਿੱਚ ਕਾਫੀ ਦੇਰ ਹੋ ਗਈ ਕਲਾ ਮੰਚ ਦੇ ਵਿੱਚ ਹਿੱਸਾ ਨਹੀਂ ਪਾਇਆ ਸੀ ਕਈ ਵਾਰੀ ਦਿਲ ਕੀਤਾ ਪਰ ਥੋੜਾ ਜਿਹਾ ਕਈ ਵਾਰੀ ਸਮਾਂ ਓਦਾਂ ਦਾ ਹੁੰਦਾ ਆ ਕੰਮ ਦਾ ਤੇ ਸੁਣ ਲਈਦਾ ਪਰ ਫੋਨ ਕਰਨਾ ਔਖਾ ਹੋ ਜਾਂਦਾ ਤੇ ਅੱਜ ਮੈਂ ਕਿਹਾ ਚਲੋ ਥੋੜਾ ਜਿਹਾ ਟਾਈਮ ਮਿਲਿਆ ਸੀ ਤੇ ਮੈਨੂੰ ਅਸਲ ਦੇ ਵਿੱਚ ਪਹਿਲੀ ਵਾਰੀ ਮੈਂ ਪ੍ਰੋਗਰਾਮ ਲਈ ਤੁਹਾਡੇ ਵਾਸਤੇ ਚਾਰ ਲਾਈਨਾਂ ਲਿਖੀਆਂ ਸੀ ਮੈਂ ਸੋਚਿਆ ਮੈਂ ਤੁਹਾਨੂੰ ਭੇਜੀਆਂ ਤਾਂ ਸੀ ਤੁਸੀਂ ਪੜ੍ਹੀਆਂ ਸੀ ਇੱਕ ਵਾਰੀ ਮੈਂ ਖੁਦ ਪੜ੍ਹ ਕੇ ਸੁਣਾ ਦੇਵਾਂ ਉਹੀ ਤੇ ਕਿਉਂਕਿ ਅੱਜ ਤੋਂ ਲਗਭਗ ਸਾਲ ਕੁ ਪਹਿਲਾਂ ਮੈਂ ਤੁਹਾਨੂੰ ਭੇਜੀਆਂ ਸੀ ਤੇ ਮੈਂ ਮੇਰਾ ਦਿਲ ਕੀਤਾ ਮੈਂ ਕਿਹਾ ਚਲੋ ਅੱਜ ਇੱਕ ਵਾਰੀ ਫੇਰ ਸਾਂਝੀਆਂ ਕਰ ਦਿੰਦੇ ਹਾਂ ਭੁੱਲ ਗਈਆਂ ਹੋਣੀਆਂ ਨਹੀਂ ਮੈਨੂੰ ਬਿਲਕੁਲ ਨਹੀਂ ਭੁੱਲੀਆਂ ਰਿਸ਼ਪਾਲ ਜੀ ਸੋ ਮੇਰੇ ਲਈ ਉਹ ਬਹੁਤ ਮਾਣ ਵਾਲੀ ਗੱਲ ਸੀ ਤੇ ਅੱਜ ਉਸ ਤੋਂ ਵੀ ਜ਼ਿਆਦਾ ਮਾਣ ਵਾਲੀ ਗੱਲ ਹੈ ਕਿ ਤੁਸੀਂ ਦੁਬਾਰਾ ਆਪਣੇ ਲਿਖੇ ਹੋਏ ਸ਼ਬਦਾਂ ਨੂੰ ਆਪਣੇ ਆਪ ਆਪਣੀ ਆਵਾਜ਼ 'ਚ ਸਾਂਝਾ ਕਰ ਰਹੇ ਹੋ ਸੋ ਇਸ ਤੋਂ ਵੱਡੀ ਗੱਲ ਕੀ ਹੈ ਬਿਲਕੁਲ ਆਓ ਫਿਰ ਸਾਂਝ ਹਾਂਜੀ ਇੱਕ ਦਿਨ ਦਿਲ ਉਦਾਸ ਜਿਹਾ ਸੀ ਲੱਗਦਾ ਕੁਝ ਨਾ ਖਾਸ ਜਿਹਾ ਸੀ ਮਨ ਦੇ ਵਿੱਚ ਖਿਆਲ ਇਹ ਆਇਆ ਰੇਡੀਓ ਚੰਨ ਪਰਦੇਸੀ ਲਾਇਆ ਪ੍ਰੋਗਰਾਮ ਇਹ ਚੱਲਦਾ ਕਿਹੜਾ ਸਰੋਤਿਆਂ ਦੇ ਨਾਲ ਭਰਿਆ ਜਿਹੜਾ ਪੜ੍ਹਦੀ ਮੈਸੇਜ ਕਾਹਲੀ ਕਾਹਲੀ ਇਹ ਤਾਂ ਬੀਬਾ ਖਬਰਾਂ ਵਾਲੀ ਉੱਤਮ ਪੇਸ਼ਕਾਰੀ ਦਾ ਤਰੀਕਾ ਮਿੱਠੀ ਬੋਲੀ ਅਜਬ ਸਲੀਕਾ ਨਿਮਰਤ ਬਾਣੀ ਤਾਂ ਬਾ ਕਮਾਲ ਹੈ ਹਾਜ਼ਰ ਜਵਾਬੀ ਵੀ ਬੇਮਿਸਾਲ ਹੈ ਕਾਲਰ ਆਵਣ ਵਾਰੋ ਵਾਰੀ ਕਈ ਵੇਟਿੰਗ ਵਿੱਚ ਕਰਨ ਤਿਆਰੀ ਹਾਸੇ ਠੱਠੇ ਹੱਡ ਬੀਤੀਆਂ ਕਈਆਂ ਚੁਗਲੀਆਂ ਵੀ ਨੇ ਕੀਤੀਆਂ ਗਗਨ ਜੀ ਮੱਠਾ ਮੱਠਾ ਹੱਸੀ ਜਾਂਦੇ ਕੋਈ ਗੱਲ ਸਿਆਣੀ ਦੱਸੀ ਜਾਂਦੇ ਮੇਰੀ ਉਦਾਸੀ ਵੀ ਕੀਲ ਹੋ ਗਈ ਹਾਸੇ ਵਿੱਚ ਤਬਦੀਲ ਹੋ ਗਈ ਪ੍ਰੋਗਰਾਮ ਨਾਲ ਪਿਆਰ ਬਣ ਗਿਆ ਨਵਾਂ ਹੀ ਇੱਕ ਪਰਿਵਾਰ ਬਣ ਗਿਆ ਧੰਨਵਾਦ ਜੀ ਕਿਆ ਬਾਤ ਹੈ ਰਿਸ਼ਪਾਲ ਜੀ ਇੱਕ ਇੱਕ ਸ਼ਬਦ ਬਾ ਕਮਾਲ ਹੈ ਬਹੁਤ ਖੁਸ਼ੀ ਹੋਈ ਤੁਹਾਡੇ ਇਹਨਾਂ ਸ਼ਬਦਾਂ ਨੂੰ ਸੁਣ ਕੇ ਕਿ ਇੱਕ ਗੱਲ ਨੂੰ ਆਪਾਂ ਕਿੰਨੇ ਸੋਹਣੇ ਤਰੀਕੇ ਦੇ ਨਾਲ ਸ਼ਬਦਾਂ ਦੀ ਇੱਕ ਮਾਲਾ ਦੇ ਰੂਪ ਦੇ ਵਿੱਚ ਚਿਣਦੇ ਹਾਂ ਸੋ ਇਹ ਵਾਕਈ ਬਹੁਤ ਵੱਡੀ ਕਲਾਕਾਰੀ ਹੈ ਅਤੇ ਤੁਹਾਡੇ ਕੋਲ ਕੁਦਰਤ ਦਾ ਦਿੱਤਾ ਹੋਇਆ ਬਹੁਤ ਸੋਹਣਾ ਗੁਣ ਹੈ ਸੋ ਸਾਡੀਆਂ ਦੁਆਵਾਂ ਦਿਨ ਦੁੱਗਣੀ ਰਾਤ ਚੌਗਣੀ ਤੁਹਾਡੀ ਇਹ ਜਿਹੜੀ ਕਲਮ ਹੈ ਵਧੇ ਫੁੱਲੇ ਅਤੇ ਇਸੇ ਤਰੀਕੇ ਦੇ ਨਾਲ ਸੋਹਣੀਆਂ ਸੋਹਣੀਆਂ ਗੱਲਾਂ ਲਿਖਦੀ ਰਹੇ ਅਤੇ ਮੈਨੂੰ ਵਾਕਈ ਮਾਣ ਹੈ ਕਿ ਮੇਰੇ ਲਈ ਤੁਹਾਡੀ ਕਲਮ 'ਚ ਇਹ ਸ਼ਬਦ ਆਏ ਸੋ ਦਿਲੋਂ ਸ਼ੁਕਰੀਆ ਰਿਸ਼ਪਾਲ ਜੀ ਔਰ ਬਹੁਤ ਵਧੀਆ ਲੱਗਿਆ ਕਿ ਤੁਸੀਂ ਕਲਾ ਮੰਚ ਦੇ ਨਾਲ ਆਪਣੇ ਬਿਜ਼ੀ ਸਕੈਡਿਊਲ ਦੇ ਵਿੱਚੋਂ ਸਮਾਂ ਕੱਢ ਕੇ ਵੀ ਸਾਂਝ ਬਣਾਈ ਹੈ ਬਹੁਤ ਬਹੁਤ ਧੰਨਵਾਦ ਜੀ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਅਤੇ ਮੈਂ ਤੁਹਾਨੂੰ ਇੱਕ ਚੇਤਾ ਕਰਾਉਣਾ ਸੀ ਸ਼ਾਇਦ ਤੁਹਾਡੇ ਤੁਹਾਨੂੰ ਭੁੱਲ ਗਿਆ ਮੈਂ ਤੁਹਾਡੇ ਤੋਂ ਕੰਟੈਕਟ ਨੰਬਰ ਮੰਗਿਆ ਸੀ ਆਪਣੇ ਖੁਸ਼ਹਾਲ ਜੀ ਦਾ ਜੀ ਬਿਲਕੁਲ ਰਿਸ਼ਪਾਲ ਜੀ ਸੋ ਵਾਕਈ ਮੇਰੇ ਮਾਈਂਡ ਦੇ ਵਿੱਚੋਂ ਸਕਿੱਪ ਹੋ ਗਿਆ ਸੀ ਹੁਣੇ ਤੁਹਾਡੇ ਕੋਲ ਖੁਸ਼ਹਾਲ ਜੀ ਦਾ ਜਿਹੜਾ ਕੰਟੈਕਟ ਨੰਬਰ ਪਹੁੰਚਦਾ ਆਪਾਂ ਤੁਹਾਡੇ ਕੋਲ ਹੁਣੇ ਪਹੁੰਚ ਜਾਂਦੇ ਬਾਕੀ ਇਦਾਂ ਹੁੰਦਾ ਨਾ ਕਈ ਵਾਰੀ ਜਿੱਦਾਂ ਹੁਣ ਮੈਨੂੰ ਇਦਾਂ ਕਈ ਵਾਰੀ ਫੀਲ ਹੁੰਦਾ ਕਿ ਜਿੱਦਾਂ ਖੁਸ਼ਹਾਲ ਜੀ ਹੋ ਗਏ ਆਪਣੇ ਵਿਨੀਪੈਗ ਤੋਂ ਜਸਵਿੰਦਰ ਜੀ ਹੋ ਗਏ ਜਾਂ ਭੀਮ ਸੈਨ ਜੀ ਹੋ ਗਏ ਜਿਹੜੇ ਜਦੋਂ ਮੈਂ ਸੁਣਨਾ ਸ਼ੁਰੂ ਕੀਤਾ ਸੀ ਤੁਹਾਡਾ ਪ੍ਰੋਗਰਾਮ ਹੈ ਨਾ ਇਹ ਉਦੋਂ ਦੇ ਸਾਰੇ ਜੁੜੇ ਹੋਏ ਆ ਤੇ ਏਦਾਂ ਲੱਗਦਾ ਹੈ ਅਸੀਂ ਸੇਮ ਜਮਾਤ ਦੇ ਵਿੱਚ ਪੜ੍ਹਦੇ ਹਾਂ ਤੇ ਹੁਣ ਨਵੀਆਂ ਕਲਾਸਾਂ ਆ ਗਈਆਂ ਨਵੇਂ ਸਰੋਤੇ ਆ ਗਏ ਅਗਲੀ ਕਲਾਸ ਦੇ ਆ ਤੇ ਜਦੋਂ ਕਿਤੇ ਉਹਨਾਂ ਦਾ ਫੋਨ ਆਉਂਦਾ ਨਾ ਤੁਹਾਡੇ ਪ੍ਰੋਗਰਾਮ ਦੇ ਵਿੱਚ ਉਹ ਤੇ ਏਦਾਂ ਫੀਲ ਹੁੰਦਾ ਉਹ ਸਾਡੀ ਕਲਾਸ ਦੇ ਬੱਚੇ ਦੀ ਵਾਰੀ ਆ ਗਈ ਆ ਤੇ
क्या बात है बहुत सारे इदां दे सरोते है जिहड़े उन्हां टाइमां दे ना जुड़े हुए आ ते जी उन्हां नाल ज्यादा थोड़े हाँ जिहा बणदा। बाकी नवे सरोते भी बहुत वधिया पेशकारी करदे आ, बहुत वधिया उन्हां दीआं रचनावां, बहुत कुछ सीखण नूं मिलदा सानूं। जी आपां कह सकदे आ वी साडा पहला स्कूल सीगा, हौली हौली वड्डा स्कूल बन गया, हुण असीं कॉलेज यूनिवर्सिटी वल चल पए आ। बिल्कुल जी बिल्कुल। ओके जी मैम, ज्यादा टाइम नहीं लेना, होर भी बहुत सारे शुक्रिया अपनी रचनावां लेके। जी बहुत बहुत शुक्रिया। देखो शाल जी दा नंबर तुहाडे कोल पहुंच गया रिशपाल जी, सो बहुत बहुत शुक्रिया, बहुत सोहनिया दिल दियां गल्लां इस मंच ते साडे नाल सांझियां करन दे लई दिलों शुक्रिया। सो बिल्कुल जी, ए सन रिशपाल जी लंडन तो। लो जी पुरानी क्लास दे स्टूडेंट, बहुत सारे स्टूडेंट ने अपने पुरानी क्लास दे जिन्हां दे विच हुण दो होर आ चुके ने, ते खुशहाल जी क्या बात है, नाल दी नाल आउणे शुरू हो गए। सो खुशहाल जी आउणे तुहाडे वल, पर उस तों पहलां ना पुरानी क्लास दे स्टूडेंट अपने कोले दो होर ने, पर इक गल दा ख्याल रखियो, ये पुरानी क्लास जिहड़ियां ना प्रमोट होनी आ, आपां उस क्लास च नहीं तुहानूं रखना। हुण तुसीं प्रमोट होके कॉलेज वल जाणा ते भीम सैन जी आ गए ने, स्वागत भीम जी प्रोग्राम च। सबसे पहले तो आपको और सभी श्रोता जन को अनिकेत राजधानी काटो की तरफ से प्यार भरी नमस्कार, सत श्री अकाल। सत श्री अकाल, बहुत बहुत स्वागत। आ हिंदी वाला अज वावर वाला किधरों आ रहा है? ये ऐसा है जी, मैं हिंदी वाली मैडम को जान लाता हूँ कि काफी छुट्टियां होगी। अच्छा। तो डीग रहे हैं। और देख लो भीम जी, हिंदी वाले जो मैडम ने ना उन्होंने हुणे मेरे को मैसेज आया पे है जेड़ा मैं सांझा भी करना सी, वो कहंदे अज असीं ना सितोलिया खेड रहे हैं। हुण सितोलिया मैनू नहीं पता, तुसीं सारे ने दसना भी सितोलिया की हुंदा। देखिए ये तो आगे बताएंगे, मेरे को तो नहीं पता, मैं छोटा सा गीत गाऊंगा। आ जाओ फिर हिंदी च गाओगे? नहीं हम तो पंजाबी में चलेंगे, क्योंकि मानक साहब चलते थे पंजाबी में चलेंगे। अच्छा मतलब कि कोई गल नहीं, हुण तुहाडे पेपर चल रहे ने, रिशपाल जी तुहानूं दस के गए ने भी पुरानी क्लास दे स्टूडेंट हो तुसीं, जे प्रमोट होना है हुण परफॉर्मेंस वधिया वधिया कर लो। कोई बात नहीं, जैसे आप कहोगे वैसे ही होगा, चलो गीत पेश करूंगा। ओके फिर फड़ मारनी ते पिट पिछे कढ़नी है बड़ी सौखी गाल मित्रो, पता लग जांदा जदों हाथ जोड़ दे बगाने पुत नाल मित्रो, पता लग जांदा जदों हाथ जोड़ दे बगाने पुत नाल मित्रो। कई बीह दे गमंडिया नू घेर दे जदों चल पैंदी दाग बूहा पीड़ दे, खिंच लैंदे ने बगाने पुत अंदरों जो मक्खन चो बाल मित्रो, पता लग जांदा जदों हाथ जोड़ दे बगाने पुत नाल मित्रो, पता लग जांदा जदों हाथ जोड़ दे बगाने पुत नाल मित्रो। ऐवें मोढ़ियां दे उत्तों नी ना थुकिए, जिन्नी जान होवे उन्नी पंड चुकिए, कई हौलियां दे लांदे पाडे ते लैंदे गिल गाल मित्रो, पता लग जांदा जदों हाथ जोड़ दे बगाने पुत नाल मित्रो। जम्मे नाल दे ही पैंदियां ते खड़ दे यारो, गीत ना गलत अण पढ़ दे, जेड़े लहू ने लहू दे उते ढोल दे की उहनां दी मिसाल मित्रो, पता लग जांदा जदों हाथ जोड़ दे बगाने पुत नोल मित्रो, पता लग जांदा जदों हाथ जोड़ दे गगन दे नाल लगावो। मेरे नाल हाथ कौन जोड़ी जांदा मैनूं तो पता ही नहीं है। तो पहले ये मैं मैसेज दिता श्रोतियां नूं भी पंगा ना लियो। अच्छा ठीक है, मतलब हुण तुसीं इह वेखो तुसीं प्रमोट नहीं होना, इसे क्लास च ही रहना है ना, मैनूं पता लग गया तुहाडा। मैं किते नहीं जाणा, बच्चे तां कहिंदे गगन होवे तां कुड़दी दी झटकदी दी पास करदी, मैं तां इह कहिंदा मैनूं पास करन दी लोड़ नहीं, इत्थे रखो। मतलब भीम जी हर वारी फेल होना है ना क्लास चो, पास होने का कोई चांस नहीं है हुण तुहाडा। क्या बात है। सो भीम जी हिंदी तुहाडी बाकमाल, अज नंबर तुसी लै गए हो, गीत बहुत सोहना सुनाया ते ढोलकी दे अड तो नंबर, ते बाकी मैं फिर तुहानू सुनेहा च पढ़ के दस दी वी साडे जिहड़े श्रोते उन्होंने किन्ने किन्ने नंबर दिते ने। सो बहुत वधिया लग्या एक सोहने अंदाज दे विच तुसी इस मंच ते आए, सारे भैन भरावां दा श्रोता दा जिन्हां ने भी नंबर दिते चाहे एक नंबर ही दिता। बहुत बहुत शुक्रिया भीम जी। सो इस वेले साडे कोले बहुत सारियां तुहाडियां मिस कॉल शो हो रही ने, बहुत सारे नवे नंबर भी ने जिहड़े वाकई सानू माण भी महसूस कराउंदे ने, जिवें कि रिशपाल जी कह के गए ने, सो वाकई बड़ा माण हुंदा है जी साडा परिवार वधदा जा रहा। सो बिल्कुल इस वधदे हुए परिवार दे विच आपां अपनियां सांझां एवें ही गूढ़ियां रखणियां ने। और हुण चलदे आपां खुशहाल सिंह मल जी वल आउंदे आ, पर उस तों पहले ना ज्ञान जी जिहड़े आ कनैक्टेड ने साडे नाल लाइन ते, पर मैनूं लगदा मैं सुनेहे भी पढ़दा क्योंकि नहीं तां फिर सुनेहे पिछे रह जांदे ने। गुरदीप दानी जी वल्लों इक मैसेज पहुंचिया, वाजीवा रामियाणा साहब, तरसेम सिंह जी, भीम सैन जी, जिला बठिंडा दा कुलदीप मणक कहिंदे क्या बात है रिशपाल जी दी रचना बहुत सोहणी।
ਤੇ ਰਾਮ ਸਿੰਘ ਜੀ ਫੁੱਲੇ ਮੁੱਠੀ ਤੋਂ ਕਹਿ ਰਹੇ ਨੇ ਜੀ, ਹੁਣ ਪਤਾ ਲੱਗਿਆ ਕਿ ਭੀਮ ਤੋਂ ਚਾਹ ਦੀ ਜਿਹੜੀ ਸਟਾਲ ਹੈ ਨਾ ਦਵਿੰਦਰ ਕੌਰ ਧਾਲੀਵਾਲ ਭੈਣ ਨੇ ਖੋਲੀ ਆ। ਗੱਲ ਸਹੀ ਆ, ਹੁਣ ਅਮਰੀਕਾ ਵਾਲਿਆਂ ਦੀ ਚਾਹ ਚੱਲਦੀ ਹੈ ਸਾਡੇ ਨਾਲ, ਤੇ ਭੀਮ ਜੀ ਦੀ ਚਾਹ ਪਿੱਛੇ ਰਹਿ ਗਈ, ਠੰਡੀ ਹੋ ਜਾਂਦੀ ਹੈ ਨਾ ਜਦ ਤੱਕ ਇਹ ਪਹੁੰਚਾਉਂਦੇ ਨੇ। ਕਹਿੰਦੇ ਵਧੀਆ ਪ੍ਰੋਗਰਾਮ, ਬਹੁਤ ਵਧੀਆ ਰਚਨਾ, ਪਰਦੇਸੀਆਂ ਦੀ ਜ਼ਿੰਦਗੀ, ਵਧੀਆ ਗੀਤ ਗੁਰਦੀਪ ਦਾਨੀ ਵੀਰ ਨੇ, ਕਿਆ ਬਾਤਾਂ ਨੇ। ਕਹਿੰਦੇ ਬਹੁਤ ਹੀ ਖੂਬਸੂਰਤ ਗੱਲਬਾਤ ਰਚਨਾ ਰਸ਼ਪਾਲ ਜੀ ਦੀ, ਬੱਲੇ ਬੱਲੇ ਭੀਮ ਜੀ ਦੀ ਢੋਲਕੀ, ਕਿਆ ਬਾਤ ਹੈ, ਅੱਜ ਚੰਗੀ ਖੜਕ ਕੇ ਗਈ ਹੈ। ਮਨਪ੍ਰੀਤ ਕੌਰ ਜੀ ਪਿੰਡ ਵਾਂਦਰ ਤੋਂ, ਗੁੱਡ ਈਵਨਿੰਗ ਗਗਨ ਡੀਅਰ, ਹੈਵ ਅ ਗੁੱਡ ਟਾਈਮ। ਮਨਪ੍ਰੀਤ ਕੌਰ ਪਿੰਡ ਵਾਂਦਰ, ਮਨਪ੍ਰੀਤ ਜੀ ਅੰਗਰੇਜ਼ੀ ਇੰਪਰੂਵ ਹੁੰਦੀ ਜਾ ਰਹੀ ਹੈ, ਨਾਲ ਨਾਲ ਮੈਂ ਵੀ ਸਿੱਖੀ ਜਾਂਦੀ ਹਾਂ। ਕਹਿੰਦੇ ਨੇ ਜੀ, ਕੁਝ ਲੋਕਾਂ ਦੇ ਪੱਥਰਾਂ ਵਰਗੇ ਬੋਲ ਫੁੱਲ ਜਾਪਦੇ ਨੇ, ਤੇ ਕੁਝ ਲੋਕਾਂ ਦੇ ਫੁੱਲਾਂ ਜਿਹੇ ਬੋਲ ਪੱਥਰ ਲੱਗਦੇ ਨੇ। ਆਪੋ ਆਪਣੀ ਸੋਚ ਹੈ, ਆਪਾਂ ਪੱਥਰ ਨਹੀਂ ਬਣਾਉਣੇ, ਆਪਾਂ ਤੇ ਫੁੱਲਾਂ ਵਰਗੇ ਬੋਲ ਰੱਖਣੇ ਨੇ। ਮੈਨੂੰ ਲੱਗਦਾ ਬੜੇ ਪਿਆਰੇ ਲੱਗਣਗੇ। ਜਸਵਿੰਦਰ ਜੀ ਕਹਿ ਰਹੇ ਜੀ, ਸਾਰੇ ਬਹੁਤ ਵਧੀਆ, ਕਿਆ ਬਾਤ ਹੈ ਜੀ, ਕਮਾਲਾ ਕਰੀ ਜਾਂਦੇ ਨੇ, ਸ਼ੁਕਰੀਆ ਜਸਵਿੰਦਰ ਜੀ। ਪਰਮਿੰਦਰ ਖਹਿਰਾ ਜੀ, ਬਹੁਤ ਸੋਹਣੀਆਂ ਕੈਨੇਡਾ ਦੀਆਂ, ਬ੍ਰੈਮਟਨ ਦੀਆਂ, ਟੋਰਾਂਟੋ ਦੀਆਂ ਸਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਨੇ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਇਸ ਇੱਕ ਘੰਟੇ ਦੇ ਵਿੱਚ ਅਸੀਂ ਤੁਹਾਡੇ ਨਾਲ ਚੱਲ ਕੇ ਨਾ ਪੂਰੇ ਜਿਹੜਾ ਕੈਨੇਡਾ ਦੇ ਦਰਸ਼ਨ ਕਰ ਲੈਂਦੇ ਹਾਂ, ਅਤੇ ਸਾਨੂੰ ਨਾ ਪੰਜਾਬ ਦੇ ਵਿੱਚ ਬੈਠਿਆਂ ਨੂੰ ਕੈਨੇਡਾ ਦਿਖਾਉਣ ਦੇ ਲਈ ਤੁਹਾਡਾ ਦਿਲੋਂ ਸ਼ੁਕਰੀਆ। ਅਤੇ ਨਾਲ ਨਾਲ ਸੁਰਜੀਤ ਜੀ ਔਲਖ ਜਿਹੜੇ, ਉਹਨਾਂ ਵੱਲੋਂ ਇੱਕ ਰਚਨਾ ਵੀ ਪਹੁੰਚ ਗਈ ਹੈ। ਖੁਸ਼ਹਾਲ ਸਿੰਘ ਮੱਲ ਜੀ, ਸੁਨੀਤਾ ਰਾਣੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ, ਗਗਨਦੀਪ ਜੀ, ਆਪ ਜੀ ਨੂੰ ਵੀ ਪ੍ਰੋਗਰਾਮ ਪੇਸ਼ਕਾਰੀ ਲਈ ਜਿਉਂ ਆਇਆ। ਸੋ ਬੜੇ ਨਾ ਉਲਝਾ ਕੇ ਜੇ ਸ਼ਬਦ ਲਿਖਦੇ ਹੋ ਖੁਸ਼ਹਾਲ ਜੀ, ਮੈਨੂੰ ਤਾਂ ਨਾ ਐਵੇਂ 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 ਗੱਡੀਆਂ 'ਚ ਜਿਵੇਂ ਨਾ ਬੰਦਾ ਗੇੜੇ ਖਾ ਕੇ ਪੜ੍ਹਦਾ ਹੁੰਦਾ, ਉਵੇਂ ਪੜ੍ਹਨੇ ਪੈਂਦੇ ਨੇ। ਸੋ ਨਾਲ ਨਾਲ ਰਾਮਜੀਤ ਘੁੰਗੜਾ ਜੀ ਕਹਿ ਰਹੇ ਹੈ ਕਿ ਇਤਫਾਕਨ ਜੁੜ ਗਈਆਂ ਸੀ ਜੋ ਨਾਵਾਂ ਨਾਲ, ਮੋਜਿਆ ਆਉਂਦਾ ਹਾਲੇ ਵੀ ਉਹਨਾਂ ਥਾਵਾਂ ਦੇ ਨਾਲ ਜਿੱਥੇ ਆ ਕੇ ਆਪਾਂ ਦੋਵੇਂ ਵਿਛੜ ਗਏ ਸੀ, ਕਰਦਾ ਸ਼ਿਕਵਾ ਨਾਲ ਚੁਰਾਹੇ ਨਾਲੇ ਰਾਵਾਂ ਦੇ ਨਾਲ, ਕਰਦਾ ਸ਼ਿਕਵੇ ਨਾਲ ਚੁਰਾਹੇ ਨਾਲੇ ਰਾਵਾਂ ਦੇ ਨਾਲ। ਵਾਜੀ ਵਾਦਾਨੀ ਜੀ, ਕਿਆ ਬਾਤ ਹੈ। ਰਸ਼ਪਾਲ ਜੀ, ਬਹੁਤ ਵਧੀਆ ਤਾਰੀਫ ਕੀਤੀ ਗਗਨ ਜੀ ਦੀ। ਸੋ ਬਹੁਤ ਸੋਹਣੇ ਸ਼ਬਦ, ਬਹੁਤ ਬਹੁਤ ਸ਼ੁਕਰੀਆ। ਪ੍ਰੀਤਿੰਦਰ ਜੀ ਜਰਮਨੀ ਤੋਂ ਕਹਿ ਰਿਹਾ ਕਿ ਰਸ਼ਪਾਲ ਜੀ ਨੇ ਜਿਹਨਾਂ ਸ਼ਬਦਾਂ ਦੇ ਵਿੱਚ ਗਗਨ ਜੀ ਦੀ ਤਾਰੀਫ ਕੀਤੀ, ਬਾ ਕਮਾਲ ਕਲਮ, ਬਹੁਤ ਸੋਹਣੀ। ਕਹਿੰਦੇ ਸਾਡੇ ਦਿਲ ਦੇ ਵਿੱਚ ਵੀ ਆਹੀ ਵਿਚਾਰ ਆਉਂਦੇ ਆ, ਪਰ ਇੰਨੇ ਸੋਹਣੇ ਤਰੀਕੇ ਸ਼ਬਦਾਂ ਦੇ ਵਿੱਚ ਪਿਰੋਹੇ ਨਹੀਂ ਜਾਂਦੇ। ਸੋ ਵਾਕਈ ਰਸ਼ਪਾਲ ਜੀ ਨੇ ਬਹੁਤ ਸੋਹਣੀ ਤਾਰੀਫ ਕੀਤੀ, ਸ਼ੁਕਰੀਆ ਪ੍ਰੀਤਿੰਦਰ ਜੀ। ਅਤੇ ਨਾਲ ਨਾਲ ਸਾਡੇ ਬਹੁਤ ਸਾਰੇ ਸਰੋਤੇ ਨੇ ਜਿਹਨਾਂ ਦੀਆਂ ਮੇਰੇ ਕੋਲ ਕਾਲਾਂ ਵੀ ਆ ਰਹੀਆਂ ਨੇ, ਮੈਸੇਜ ਵੀ। ਅਤੇ ਅਮਨ ਜੀ ਆਸਟ੍ਰੇਲੀਆ ਮੈਲਬੋਰਨ ਤੋਂ, ਬੜੇ ਦਿਨਾਂ ਬਾਅਦ ਅੱਜ ਸਾਡੇ ਨਾਲ ਸਾਂਝ ਪਈ ਹੈ, ਬੜਾ ਵਧੀਆ ਲੱਗਿਆ। ਅਮਨ ਜੀ ਨੇ ਇੱਕ ਰਚਨਾ ਸਾਂਝੀ ਕੀਤੀ ਹੈ, ਕਹਿੰਦੇ ਆਪਣੀ ਜਿੰਦੜੀ ਰੁਲਦੀ ਪਈ ਹੈ ਪਰ ਇਕੱਲੇ ਨੂੰ ਕੁਲਦੀ ਪਈ ਹੈ, ਆਪਣੀ ਜਿੰਦੜੀ ਰੁਲਦੀ ਪਈ ਹੈ ਪਰ ਇਕੱਲੇ ਨੂੰ ਕੁਲਦੀ ਪਈ ਹੈ, ਭਾਂਡੇ ਟਿੰਡੇ ਸਾਂਭ ਲਓ ਲੋਕੋ, ਲਹਿੰਦੇ ਵੱਲੋਂ ਝੁੱਲਦੀ ਪਈ ਹੈ, ਹੁਣ ਮੈਂ ਤੈਨੂੰ ਭੈੜਾ ਹੀ ਲੱਗਣਾ ਪਰ ਪੱਗ ਜੋ ਖੁੱਲਦੀ ਪਈ ਹੈ, ਅੱਟੀ ਦੇ ਮੁੱਲ ਵਿਕਿਆ ਸੀਨਾ ਇੱਥੇ ਕਿਸ ਦਾ ਭਾ ਤੁਲਦੀ ਪਈ ਹੈ, ਮੈਂ ਉਹਨੂੰ ਕਿੰਝ ਭੁਲਾ ਸਕਣਾ ਵਾਂ, ਉਹ ਜੋ ਮੈਨੂੰ ਭੁੱਲਦੀ ਪਈ ਹੈ, ਨਹੀਂ ਪੀਂਦਾ ਜਾਂ ਕੰਮ ਕਰ ਜਾ ਕੇ ਸਾਡੀ ਕਿਹੜਾ ਡੁੱਲਦੀ ਪਈ ਹੈ। ਲਾਸਟ ਲਾਈਨਾਂ ਨੇ ਜੀ, ਕਹਿ ਰਹੇ ਆ ਕਿ ਸਤਿ ਸ਼੍ਰੀ ਅਕਾਲ ਗਗਨ ਜੀ, ਹਾਜ਼ਰੀ ਕਬੂਲ ਕਰੋ, ਬਹੁਤ ਵਧੀਆ ਪ੍ਰੋਗਰਾਮ, ਅਤੇ ਕੋਸ਼ਿਸ਼ ਹੁਣ ਰਹੂਗੀ ਕਿ ਤੁਹਾਡੇ ਨਾਲ ਹਮੇਸ਼ਾ ਜੁੜੀਏ। ਅਮਨ ਜੀ, ਬਹੁਤ ਬਹੁਤ ਸ਼ੁਕਰੀਆ। ਮੈਲਬੋਰਨ ਆਸਟ੍ਰੇਲੀਆ ਦੇ ਵਿੱਚ ਸਾਨੂੰ ਪਤਾ ਜੀ ਰਾਤ ਹੋ ਜਾਂਦੀ ਹੈ, ਤੁਹਾਨੂੰ ਸੁਣਨਾ ਪ੍ਰੋਗਰਾਮ ਥੋੜ੍ਹਾ ਜੌਖਾ ਲੱਗਦਾ, ਪਰ ਫਿਰ ਵੀ ਸਾਡੇ ਨਾਲ ਤੁਸੀਂ ਸਾਂਝ ਬਣਾਉਣੇ ਹੋ, ਇਸ ਤੋਂ ਵੱਡੀ ਸਾਡੇ ਲਈ ਮਾਣ ਵਾਲੀ ਕੋਈ ਗੱਲ ਨਹੀਂ ਹੈ। ਮਲਕੀਤ ਸਿੰਘ ਕੁੜਿਆਣਾ ਤੋਂ ਆਡੀਓ ਮੈਸੇਜ ਦੇ ਨਾਲ ਜੁੜ ਗਏ ਨੇ। ਗਿਆਨ ਗੁਲਾਟੀ ਜੀ ਵੱਲ ਚੱਲਦੇ ਹਾਂ ਕਿਉਂਕਿ ਕਾਲਾਂ ਵੀ ਬਹੁਤ ਸਾਰੀਆਂ ਆ ਰਹੀਆਂ ਨੇ ਤੁਹਾਡੀਆਂ, ਤੇ ਚੱਲੀਏ ਫਿਰ ਗਿਆਨ ਜੀ ਵੱਲ। ਸੋ ਗਿਆਨ ਜੀ, ਸਵਾਗਤ ਪ੍ਰੋਗਰਾਮ ਚ। ਸਤਿ ਸ਼੍ਰੀ ਅਕਾਲ, ਨਮਸਕਾਰ ਮੈਡਮ ਜੀ। ਜੀ ਸਤਿ ਸ਼੍ਰੀ ਅਕਾਲ, ਨਮਸਕਾਰ, ਰਾਮ ਰਾਮ, ਜੈ ਰਾਮ ਜੀ ਕੀ ਜੀ। ਤੇ ਗਿਆਨ ਜੀ, ਕੀ ਲੈ ਕੇ ਆਏ ਹੋ ਫਿਰ ਅੱਜ ਸ਼ਬਦਾਂ ਦੇ ਵਿੱਚ? ਹਿੰਦੀ ਕੀ ਕਲਾਸ ਲੱਗ ਰਹੀ ਹੈ। ਹਾਂ, ਵਾਕਈ ਹਿੰਦੀ ਕੀ ਕਲਾਸ ਲੱਗ ਰਹੀ ਹੈ। ਸੁਣੀ ਬਾਤ ਭੀਮ ਸੈਨ ਜੀ ਕੀ, ਮੈਂ ਲੱਗ ਰਿਹਾ ਥਾ। ਅੱਛਾ, ਤੋ ਛੋੜਤਾ ਹਿੰਦੀ, ਮੈਂ ਤੋ ਪੰਜਾਬੀ ਮੇਂ ਗੱਲ ਕਰਤਾ ਹੂੰ, ਠੀਕ ਹੈ ਜੀ। ਆ ਜਾਓ ਆ ਜਾਓ ਪੰਜਾਬੀ ਜੀ ਆ ਜਾਓ, ਕਿਉਂਕਿ ਹਾਂ ਭਾਸ਼ਾ ਮੈਨੂੰ ਵੀ ਸਿੱਖਣੀ ਪੈਣੀਆਂ ਹਲੇ। ਰਾਜਸਥਾਨੀ, ਹਿਮਾਚਲੀ ਔਰ ਹਰਿਆਣਵੀ, ਕਿਉਂਕਿ ਹੁਣ ਸਾਡੇ ਸਰੋਤੇ ਜਿਹੜੇ ਇਹਨਾਂ ਸਟੇਟਾਂ ਦੇ ਵੀ ਆ ਗਏ ਨੇ। ਹਾਂਜੀ ਹਾਂਜੀ, ਚਲੋ ਮੈਂ ਸੁਣਾ ਤੇ ਇੱਕ ਨਵੇਂ ਸਰੋਤੇ ਦੇ, ਉਹਨਾਂ ਦਾ ਜੀ ਆਇਆ ਕਰਦਾ। ਜਿਹੜੇ ਪੁਰਾਣੇ ਉਹ ਵੀ ਕਦੇ ਨਵੇਂ ਹੁੰਦੇ ਸੀ। ਹਾਂ, ਜਿਵੇਂ ਕਿ ਰਸ਼ਪਾਲ ਜੀ ਦੱਸ ਕੇ ਗਏ ਆ, ਕਹਿੰਦੇ ਸਾਡੀ ਗੁੜੀ ਜੀ ਸਾਂਝ ਵਾਲੀ ਕਲਾਸ। ਪਾਲ ਜੀ ਬਹੁਤ ਵਧੀਆ ਸੁਣਾ ਗਏ ਆ, ਤੇ ਭੀਮ ਜੀ ਦੇ ਮੈਂ ਸੁਣ ਸਕਿਆ, ਮੈਂ ਹੋਲਡ ਤੇ ਸੀ।
ਢੋਲਕੀ ਵਜਾਈ ਅੱਜ ਉਹਨਾਂ ਨੇ ਨਵੇਂ ਸਰੋਤਿਆਂ ਨੂੰ ਮੈਂ ਕਰਨ ਲੱਗਾ ਜੀ ਹੁਣ ਨਵੇਂ ਸਰੋਤੇ ਆ ਜਾ ਵੋ ਜੀ ਜੀ ਆਇਆਂ ਨੂੰ ਨਵੇਂ ਸਰੋਤੇ ਆ ਜਾ ਵੋ ਜੀ ਜੀ ਆਇਆਂ ਨੂੰ ਰੌਣਕ ਮੇਲਾ ਲਾ ਜਾ ਵੋ ਜੀ ਜੀ ਆਇਆਂ ਨੂੰ ਕੀ ਬਾਤ ਹੈ ਪੁਰਾਣੇ ਸਰੋਤੇ ਕਦੇ ਨਵੇਂ ਸੀ ਮੇਰੇ ਵਰਗੇ ਪਹਿਲੀ ਵਾਰ ਪੁਰਾਣੇ ਸਰੋਤੇ ਹੁਣ ਤੇ ਜੋ ਥੋੜੇ ਜਿਹੇ ਹੀ ਪੁਰਾਣੇ ਹੋ ਗਏ ਆ ਪ੍ਰੋਗਰਾਮ ਵਿੱਚ ਅਸੀਂ ਕਦੇ ਪਹਿਲੀ ਵਾਰ ਹੀ ਬੋਲੇ ਸੀ ਪੁਰਾਣੇ ਕਦੇ ਨਵੇਂ ਸੀ ਮੇਰੇ ਵਰਗੇ ਪਹਿਲੀ ਵਾਰ ਸਰੋਤਿਆਂ ਵੱਲੋਂ ਸਾਨੂੰ ਵੀ ਮਿਲਿਆ ਬਹੁਤ ਪਿਆਰ ਕੀ ਬਾਤ ਹੈ ਹੁਣੇ ਹੀ ਕੁਝ ਸੁਣਾ ਕੇ ਗਏ ਗੁਰਦੀਪ ਦਾਨੀ ਜੀ ਹੁਣੇ ਹੀ ਕੁਝ ਸੁਣਾ ਕੇ ਗਏ ਗੁਰਦੀਪ ਦਾਨੀ ਜੀ ਸਾਰੇ ਸਰੋਤਿਆਂ ਵੱਲੋਂ ਉਹਨਾਂ ਦੀ ਮਿਹਰਬਾਨੀ ਜੀ ਵਾਹ ਜੀ ਵਾਹ ਕੀ ਬਾਤ ਹੈ ਬਹੁਤ ਖੂਬ ਹੁਣੇ ਤੱਕ ਲਿਖਿਆ ਮੈਂ ਗੁਰਦੀਪ ਦਾਨੀ ਜੀ ਤੋਂ ਬਾਅਦ ਬਿਲਕੁਲ ਬਿਲਕੁਲ ਮੈਂ ਕਹਿੰਦਾ ਧੰਨਵਾਦ ਵੀ ਕਰਦੀ ਮਿਹਰਬਾਨੀ ਉਹ ਆਏ ਆ ਨਵਨੀਤ ਕੌਰ ਪਟਿਆਲੇ ਤੋਂ ਨੇ ਮੈਸੇਜ ਕਰਦੇ ਨਵਨੀਤ ਕੌਰ ਪਟਿਆਲੇ ਤੋਂ ਨੇ ਮੈਸੇਜ ਕਰਦੇ ਕਾਲ ਕਰਨ ਤੋਂ ਪਤਾ ਨਹੀਂ ਉਹ ਕਿਉਂ ਨੇ ਡਰਦੇ ਬਿਲਕੁਲ ਰਣਦੀਪ ਕੌਰ ਖੰਗੂਰਾ ਜੀ ਵੀ ਆਉਣ ਲੱਗ ਪਏ ਰਣਦੀਪ ਕੌਰ ਖੰਗੂਰਾ ਜੀ ਵੀ ਆਉਣ ਲੱਗ ਪਏ ਏਅਰ ਤੇ ਆ ਕੇ ਗਾਣੇ ਉਹ ਸੁਣਾਉਣ ਲੱਗ ਪਏ ਕੀ ਬਾਤ ਹੈ ਮਨਪ੍ਰੀਤ ਵਾਂਦਰ ਜੀ ਵਾਂਦਰ ਪਿੰਡ ਤੋਂ ਆਉਂਦੇ ਨੇ ਮਨਪ੍ਰੀਤ ਵਾਂਦਰ ਜੀ ਵਾਂਦਰ ਪਿੰਡ ਤੋਂ ਆਉਂਦੇ ਨੇ ਪ੍ਰੋਗਰਾਮ ਵਿੱਚ ਆ ਕੇ ਵਧੀਆ ਗਾਣੇ ਗਾਉਂਦੇ ਨੇ ਕੀ ਬਾਤ ਹੈ ਵਾਹ ਜੀ ਪ੍ਰੋਗਰਾਮ ਵਿੱਚ ਆਉਂਦੇ ਅਕਸਰ ਬੀ ਕੁਹਾਰ ਜੀ ਪ੍ਰੋਗਰਾਮ ਵਿੱਚ ਆਉਂਦੇ ਅਕਸਰ ਬੀ ਕੁਹਾਰ ਜੀ ਫਿਲਮਾਂ ਵਿੱਚ ਨਿਭਾਏ ਉਹਨਾਂ ਨੇ ਕਈ ਕਿਰਦਾਰ ਜੀ ਕੀ ਬਾਤ ਹੈ ਕੀ ਬਾਤ ਹੈ ਕਮਲ ਪੰਕਜ ਫਿਰੋਜ਼ਪੁਰ ਤੋਂ ਆਉਂਦੇ ਨੇ ਯਾਰੋ ਕਮਲ ਪੰਕਜ ਫਿਰੋਜ਼ਪੁਰ ਤੋਂ ਆਉਂਦੇ ਨੇ ਯਾਰੋ ਜ਼ਿਆਦਾਤਰ ਉਹ ਗੀਤ ਗਜ਼ਲ ਸੁਣਾਉਂਦੇ ਨੇ ਯਾਰੋ ਕੀ ਬਾਤ ਹੈ ਗੀਤ ਗਜ਼ਲ ਉਹ ਹਿੰਦੀ ਸੁਣਾਉਂਦੇ ਨੇ ਯਾਰੋ ਅੱਕਾਂ ਵਾਲੀ ਤੋਂ ਆਉਂਦੇ ਨੇ ਸੁਖਪਾਲ ਮਾਨ ਜੀ ਵਾਹ ਜੀ ਵਾਹ ਕੀ ਬਾਤ ਹੈ ਅੱਕਾਂ ਵਾਲੀ ਤੋਂ ਆਉਂਦੇ ਨੇ ਸੁਖਪਾਲ ਮਾਨ ਜੀ ਸਭ ਨੂੰ ਆਪਾਂ ਲੈ ਕੇ ਆਉਣਾ ਇਹ ਲਿਆ ਠਾਣ ਜੀ ਦੀਪ ਲਾਈ ਵਿੱਚ ਆ ਕੇ ਚੜ ਗਏ ਜਿੱਤ ਦੀ ਪੌੜੀ ਜੀ ਦੀਪ ਲਾਈ ਵਿੱਚ ਆ ਕੇ ਚੜ ਗਏ ਜਿੱਤ ਦੀ ਪੌੜੀ ਜੀ ਸਤਪਾਲ ਕਿੰਗਰਾ ਕੁਲਵੀਰ ਗੋਗੀ ਦੀ ਹਿੱਟ ਹੈ ਜੋੜੀ ਜੀ ਕੀ ਬਾਤ ਹੈ ਕੀ ਬਾਤ ਹੈ ਸਰੋਤੇ ਨਵੇਂ ਪੁਰਾਣੇ ਸਾਰੇ ਆ ਜਾਵੋ ਯਾਰੋ ਸਰੋਤੇ ਨਵੇਂ ਪੁਰਾਣੇ ਸਾਰੇ ਆ ਜਾਵੋ ਯਾਰੋ ਗਿਆਨ ਦੇ ਵਾਂਗੂ ਆ ਕੇ ਕੁਝ ਸੁਣਾ ਜਾਵੋ ਯਾਰੋ ਕੀ ਬਾਤ ਹੈ ਬਹੁਤ ਖੂਬ ਦੀਪ ਲਾਈਵ ਪ੍ਰੋਗਰਾਮ ਦੀ ਸ਼ਾਨ ਸਰੋਤੇ ਨੇ ਗਿਆਨ ਗੁਲਾਟੀ ਲਈ ਸਾਰੇ ਭਗਵਾਨ ਸਰੋਤੇ ਨੇ ਸਾਰੇ ਭਗਵਾਨ ਸਰੋਤੇ ਨੇ ਕੀ ਬਾਤ ਹੈ ਚੰਨ ਪਰਦੇਸੀ ਜਿੰਦਾਬਾਦ ਵਾਹ ਜੀ ਵਾਹ ਨਾਲ ਨਾਲ ਹਰਮੇਲ ਜੀ ਹਰਮੇਲ ਜੀ ਨੂੰ ਯਾਦ ਕਰਦੇ ਇਸੇ ਬਹਾਨੇ ਬਿਲਕੁਲ ਜੀ ਬਿਲਕੁਲ ਹਰਮੇਲ ਜੀ ਹਮੇਸ਼ਾ ਆਪਣੇ ਨਾਲ ਰਹਿੰਦੇ ਨੇ ਤੇ ਅੱਜ ਹਰਮੇਲ ਜੀ ਕਹਿ ਰਹੇ ਸੀ ਕਿ ਉਹਨਾਂ ਦਾ ਥੋੜਾ ਜਿਹਾ ਡਿਊਟੀ ਦਾ ਜਿਹੜਾ ਸ਼ਡਿਊਲ ਹੈ ਥੋੜਾ ਜਿਹਾ ਟਾਈਟ ਹੋਇਆ ਇਸ ਕਰਕੇ ਕਾਲ ਦੇ ਜ਼ਰੀਏ ਨਹੀਂ ਜੁੜਦੇ ਪਰ ਹਾਂ ਸੁਣਦੇ ਆਪਣੇ ਪ੍ਰੋਗਰਾਮ ਨੂੰ ਜ਼ਰੂਰ ਨੇ ਸੋ ਬਹੁਤ ਸੋਹਣੀ ਤੁਹਾਡੀ ਰਚਨਾ ਵਾਹ ਕਮਾਲ ਔਰ ਸਭ ਤੋਂ ਵਧੀਆ ਗੱਲ ਕਿ ਇੰਸਟੈਂਟ ਤੁਸੀਂ ਇਹ ਰਚਨਾ ਲਿਖੀ ਸਾਡੇ ਸਰੋਤਿਆਂ ਨੂੰ ਨਾਲ ਲਿਆ ਅਤੇ ਬਹੁਤ ਵਧੀਆ ਲੱਗਿਆ ਗਿਆਨ ਜੀ ਸੋ ਚੰਗੀ ਸੋਹਣੀ ਅਤੇ ਬਹੁਤ ਜਾਦੂਈ ਕਲਮ ਦੇ ਤੁਸੀਂ ਧਾਰਨੀ ਹੋ ਸੋ ਦੁਆ ਕਿ ਤੁਹਾਡੀ ਇਹ ਜਾਦੂ ਜਿਹੜਾ ਹਮੇਸ਼ਾ ਐਵੇਂ ਬਖੇਰਦੀ ਰਹੇ ਕਲਮ ਬਹੁਤ ਬਹੁਤ ਸ਼ੁਕਰੀਆ ਇਸ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ ਸਾਂਝ ਬਣਾਉਣ ਦੇ ਲਈ ਅਤੇ ਪ੍ਰੋਗਰਾਮ ਦਾ ਹਿੱਸਾ ਬਣਨ ਦੇ ਲਈ ਸੋ ਬਿਲਕੁਲ ਜੀ ਸਾਡੇ ਕੋਲ ਬਹੁਤ ਸਾਰੇ ਤੁਹਾਡੇ ਮੈਸੇਜਿਸ ਅਤੇ ਬਹੁਤ ਸਾਰੀਆਂ ਕਾਲਸ ਅਤੇ ਬਹੁਤ ਸਾਰੇ ਆਡੀਓ ਮੈਸੇਜਿਸ ਜਿਹੜੇ ਹਜੇ ਮੈਂ ਤੁਹਾਨੂੰ ਸੁਣਾਉਣੇ ਨੇ ਪਰ ਸਮਾਂ ਬੜੀ ਤੇਜ਼ ਰਫਤਾਰ ਨਾਲ ਲੰਘ ਰਿਹਾ ਕੋਸ਼ਿਸ਼ ਹੈ ਕਿ ਅੱਜ ਮੈਂ ਜ਼ਰੂਰ ਸੁਣਾਵਾਂ ਕਿਉਂਕਿ ਨੰਨੇ ਮੁੰਨੇ ਬੱਚਿਆਂ ਦੀਆਂ ਬੜੀਆਂ ਪਿਆਰੀਆਂ ਆਵਾਜ਼ਾਂ ਪਹੁੰਚੀਆਂ ਨੇ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਜ਼ਰੂਰ ਸੁਣਾਵਾਂਗੇ ਖੁਸ਼ਹਾਲ ਜੀ ਸਵਾਗਤ ਪ੍ਰੋਗਰਾਮ 'ਚ ਕੋਈ ਗੱਲ ਨਹੀਂ ਜੀ ਕਰ ਲਓ ਹੋਰ ਜਿੰਨਾ ਮਰਜ਼ੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਉਹ ਜਿੰਨਾ ਜਦੋਂ ਪ੍ਰੋਗਰਾਮ ਚੱਲਦਾ ਨਾ 7 ਵਜੇ ਤੱਕ ਜ਼ੋਰ ਲੱਗਾ ਹੁੰਦਾ ਮੈਂ ਸਾਰਾ ਜ਼ੋਰ ਮੇਰੇ ਤੇ ਆ ਕੇ ਲੱਗਦਾ ਕਹਿੰਦੇ ਕੋਈ ਨਹੀਂ ਰੱਖ ਲਓ ਘਰ ਦੇ ਬੰਦੇ ਆ ਨਹੀਂ ਨਹੀਂ ਖੁਸ਼ਹਾਲ ਜੀ ਕੋਈ ਗੱਲ ਨਹੀਂ ਹੈ ਪਰ ਹੁਣ ਕੀ ਕਰੀਏ ਮੈਂ ਗੁੱਸੇ ਨਾਲ ਨਹੀਂ ਕਹਿੰਦਾ ਮੈਂ ਮਜ਼ਾਕ ਨਾਲ ਕਹਿੰਦਾ ਕਿ 2022 ਦੇ ਅਸੀਂ ਸਟੂਡੈਂਟ ਆ ਹਾਂ ਬਿਲਕੁਲ ਜਿਵੇਂ ਰਸ਼ਪਾਲ ਜੀ ਦੱਸ ਕੇ ਗਏ ਨੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਿਉਂਕਿ ਤਾਰੇ ਉਹੀ ਗਿਣਦੇ ਨੇ ਰਾਤਾਂ ਨੂੰ ਜਿਹਨਾਂ ਨੂੰ ਕਿਸੇ ਦਾ ਇੰਤਜ਼ਾਰ ਹੁੰਦਾ ਯਾਦ ਵੀ ਉਹਨਾਂ ਦੀ ਆਉਂਦੀ ਜਿਹਨਾਂ ਦਿਲੋਂ ਪਿਆਰ ਹੁੰਦਾ ਵਾਹ ਜੀ ਵਾਹ ਕੀ ਬਾਤ ਹੈ ਰੇਲ ਗੱਡੀ ਦੀਆਂ ਗੱਲਾਂ ਕਰਦੇ ਸੀ ਕਾਫੀ ਟਰੈਕ ਦੀ ਮੈਨੂੰ ਵੀ ਉਹ ਟਰੈਕ ਤੇ ਇੱਕ ਚੁਟਕਲਾ ਚੇਤੇ ਆ ਗਿਆ ਇੱਕ ਵਾਰੀ ਦੋ ਸ਼ਰਾਬੀ ਰੇਲਵੇ ਸਟੇਸ਼ਨ ਦੇ ਨਾ ਪੀਂਦੇ ਜ਼ਿਆਦਾ ਪੀ ਲਈ ਤੇ ਉਹ ਕਹਿੰਦੇ ਚਲੋ ਪੌੜੀਆਂ ਚੜੀਏ ਅੱਛਾ ਉੱਥੇ ਜਿੱਥੇ ਪੌੜੀਆਂ ਦੇ ਸਟੈਪ ਸੀ ਉਹ ਭੁੱਲ ਗਿਆ ਉਧਰ ਨੂੰ ਜਾਣਾ ਤੇ ਉਹਨੂੰ ਸਿੱਧਾ ਟਰੈਕ ਦੇ ਵਿੱਚ ਛਾਲ ਮਾਰਤੀ
ਅੱਛਾ ਤੇ ਇੱਕ ਦੂਜੇ ਨੂੰ ਬਾਹੋਂ ਬਾਹ ਫੜ ਕੇ ਉੱਠ ਤਾਂ ਖੜੇ, ਜਦੋਂ ਤੁਰੇ ਤਾਂ ਜਿਹੜੇ 40 ਫੁੱਟ ਹੁੰਦੇ ਨਾ ਪੈਰ ਲੱਗੇ ਉਹ ਸੀਮਿੰਟ ਦੇ, ਉਹਨਾਂ ਦੇ ਬੜਾ ਕਦਮ ਸੰਭਲ ਸੰਭਲ ਕੇ ਤੁਰ ਰਹੇ ਸੀ ਵੀ ਕਿਤੇ ਮੈਂ ਡਿੱਗ ਨਾ ਪਈ। ਇੱਕ ਸ਼ਰਾਬੀ ਕਹਿੰਦਾ ਯਾਰ ਅੱਜ ਤਾਂ ਪੌੜੀਆਂ ਮੁੱਕਦੀਆਂ ਹੀ ਨੀ ਬਈ, ਇਹ ਵੀ ਐਡੀ ਲੰਬੀ ਪੌੜੀ, ਆਪਾਂ ਤਾਂ 2 ਮਿੰਟ ਚ ਉੱਥੇ ਉਤਰ ਜਾਂਦੇ। ਕਹਿੰਦਾ ਕੋਈ ਨੀ ਚੱਲਿਆ, ਚੱਲ ਤੂੰ ਕਿਤੇ ਤਾਂ ਮੁੱਕੂਗੀ। ਉਹ ਦੂਜੇ ਨੇ ਮਾੜੀ ਜਿਹੀ ਰੋਟੀ ਲਈ ਕਹਿੰਦਾ ਉਹ ਕਹਿੰਦਾ ਦੇਖ ਯਾਰ ਤੂੰ ਮੈਨੂੰ ਕਹੀ ਜਾਂਦਾ ਫੜ ਫੜ, ਕਹਿੰਦਾ ਦੇਖ ਆਪਣੇ ਤਾਂ ਰੇਲਿੰਗ ਇੱਥੇ ਰੇਲਿੰਗ ਵੀ ਕਹਿੰਦਾ ਥੱਲੇ ਲੱਗੀ ਆ ਜਿਹੜੀ ਫੜ ਲੈਣੀ। ਕਹਿੰਦਾ ਦੇਖ ਕਿੰਨੀ ਅਜੀਬ ਗੱਲ ਹੈ, ਪੌਡੇ ਤਾਂ ਮੁੱਕਦੇ ਨੀ, ਕਹਿੰਦਾ ਇੱਥੇ ਰੇਲਿੰਗ ਵੀ ਨੀ ਥੱਲੇ ਲਾਤੀ ਆ, ਪਤਾ ਨੀ ਕਹਿੰਦਾ ਕਿੱਦਾਂ ਨੀ ਛੇਤੀ ਲੱਗ ਗਈ। ਕਿਆ ਬਾਤ ਹੈ ਖੁਸ਼ਹਾਲ ਜੀ, ਸੁਭਾ ਕੇ ਦੱਸੀ ਚੁਟਕਲੇ ਜਿਹੜੇ ਬਾ ਕਮਾਲ ਨੇ ਹੋਣੇ ਉਹ ਅਜੇ ਆਉਂਦਾ ਸੀ, ਫਿਰ ਉਹਨਾਂ ਨੂੰ ਟ੍ਰੇਨ ਟੱਕਰੀ ਕਿ ਨਹੀਂ ਪਤਾ ਨੀ, ਟ੍ਰੇਨ ਤਾਂ ਮਿਲੀ ਨੀ ਪਰ ਰੇਡੀਓ ਚੈਨਲ ਪਰ ਸੀ ਤਾਂ ਚੈਨਲ ਮੈਨੂੰ ਜ਼ਰੂਰ ਟੱਕਰ ਗਿਆ। ਤੇ ਏਦਾਂ ਇੱਕ ਵਾਰੀ ਨਾ ਕਿਸੇ ਮੈਡਮ ਨੇ ਆਪਣਾ ਸੂਟ ਧੋਤਾ ਤੇ ਉਹ ਡਿਟਰਜੈਂਟ ਦੇ ਵਿੱਚ ਧੋਤਾ ਤਾਂ ਨਵਾਂ ਨਵਾਂ ਸੀਗਾ ਤੇ ਉਹ ਛੋਟਾ ਹੋ ਗਿਆ। ਉਹਨੇ ਹੁਣ ਸੂਟ ਤਾਂ ਲੈਣਾ ਸੀ, ਆਪਣੇ ਹਸਬੈਂਡ ਨੂੰ ਕਹਿੰਦੀ ਦੇਖੋ ਜੀ ਮੇਰਾ ਸੂਟ ਬੜਾ ਛੋਟਾ ਹੋ ਗਿਆ ਤੇ ਧੋਣ ਨਾਲ ਪਹਿਲੇ ਧੋਣੇ ਤੇ ਇੱਦਾਂ ਹੋ ਗਿਆ। ਕਹਿੰਦਾ ਕੋਈ ਗੱਲ ਨੀ ਹੁਣ ਡਿਟਰਜੈਂਟ ਨਾ ਤੂੰ ਨਾ ਲਾ, ਆਪ ਰਿਹਾ ਨੇ ਕੋਈ ਲੈਵਲ, ਕਹਿੰਦੇ ਵਿਆਪੀ ਲੈਵਲ ਬਰਾਬਰ ਹੋ ਜਾਣਾ। ਆਹ ਤਾਂ ਬੜਾ ਸੋਹਣਾ ਤਰੀਕਾ ਦੱਸਿਆ ਹਨਾ। ਸ਼ੁਕਰੀਆ, ਮਿਹਰਬਾਨੀ ਬਹੁਤ ਬਹੁਤ ਤੁਹਾਡੀ, ਕਿਉਂਕਿ ਮੈਂ ਵੀ ਕੰਮ ਤੋਂ, ਮੈਨੂੰ ਵੈਸੇ ਮੈਂ ਸਹੀ ਦੱਸਾਂ ਮੈਨੂੰ ਚੇਤਾ ਭੁੱਲ ਗਿਆ 15 ਮਿੰਟ ਦਾ ਪ੍ਰੋਗਰਾਮ ਏਦਾਂ ਹੀ ਲੰਘ ਗਿਆ। ਮੈਂ ਇੱਕਦਮ ਦੇਖਿਆ ਫਿਰ ਮੈਂ ਕਿਹਾ ਉਹ ਪ੍ਰੋਗਰਾਮ ਦਾ ਚੱਲ ਗਿਆ, ਫਿਰ ਮੈਂ ਜਾਣ ਫਿਰ ਰਿਸ਼ਪਾਲ ਜੀ ਵੀ ਲੱਗੇ ਸੀ ਇਹਨੇ ਯਾਦ ਕੀਤਾ, ਫਿਰ ਮੈਂ ਤਾਂ ਹੀ ਦਸਤਕ ਦਿੱਤੀ ਵੀ ਮੈਂ ਕਿਹਾ ਮੈਂ ਜਾਗਦਾ ਕੋਈ ਗੱਲ ਨੀ ਫਿਕਰ ਨਾ ਕਰੋ। ਮੈਨੂੰ ਪਤਾ ਲੱਗ ਗਿਆ ਸੀ ਵੀ ਜਦੋਂ ਖੁਸ਼ਹਾਲ ਜੀ ਦਾ ਨਾਮ ਹੋਣਾ ਤੇ ਖੁਸ਼ਹਾਲ ਜੀ ਨੇ ਫਟਾਫਟ ਪਹੁੰਚ ਜਾਣਾ। ਅੱਛਾ ਖੁਸ਼ਹਾਲ ਜੀ, ਤੁਹਾਡੀ ਗੱਲ ਤੋਂ ਮੈਨੂੰ ਇੱਕ ਗੱਲ ਚੇਤੇ ਆਈ ਵੀ ਜਿੱਦਾਂ ਤੁਸੀਂ ਕਿਹਾ ਵੀ ਡਿਟਰਜੈਂਟ ਨਾਲ ਨਹਾਉਣ ਦੇ ਨਾਲ ਬੰਦੇ ਛੋਟੇ ਹੋ ਜਾਣਗੇ, ਜਿਹੜੇ ਡਰਾਈ ਕਲੀਨ ਵਾਲੇ ਸੂਟ ਹੈ, ਫਿਰ ਤਾਂ ਤਰੀਕਾ ਹੀ ਬੜਾ ਵਧੀਆ ਹੈਗਾ ਛੋਟੇ ਛੋਟੇ ਬੰਦਿਆਂ ਦੀ ਦੁਨੀਆ ਬਣਾਉਣ ਦਾ। ਬਿਲਕੁਲ ਜੀ, ਸੋ ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਦੇ ਨਾਲ ਤੁਸੀਂ ਜੁੜੇ, ਪ੍ਰੋਗਰਾਮ ਦਾ ਹਿੱਸਾ ਬਣੇ। ਸੋ ਲਓ ਜੀ, ਇਹ ਸਨ ਖੁਸ਼ਹਾਲ ਜੀ, ਆਪਣੇ ਨਾਮ ਦੀ ਤਰ੍ਹਾਂ ਹਮੇਸ਼ਾ ਇਸ ਪ੍ਰੋਗਰਾਮ 'ਚ ਆਉਂਦੇ ਨੇ, ਖੁਸ਼ੀਆਂ ਬਖੇਰ ਕੇ ਜਾਂਦੇ ਨੇ। ਸੋ ਇਸ ਵੇਲੇ ਸਾਡੇ ਨਾਲ ਬਿੰਦਰ ਭੈਣ ਜੀ ਅਤੇ ਮਨਪ੍ਰੀਤ ਕੌਰ ਜੀ ਜੁੜ ਗਏ ਨੇ, ਸੁਰਜੀਤ ਸਿੰਘ ਔਲਖ ਜੀ ਤੁਹਾਡੀ ਕਾਲ ਪਿੱਛੇ ਪਿੱਛੇ ਆ ਰਹੀ ਹੈ, ਸੁਰਜੀਤ ਜੀ ਬਹਿਰੀਨ ਤੋਂ ਸਾਡੇ ਨਾਲ ਜੁੜ ਰਹੇ ਨੇ, ਮੇਜਰ ਸਿੰਘ ਜੀ ਜਿਹੜੇ ਆ ਬਿਲਕੁਲ ਨਵੇਂ ਸਰੋਤੇ ਨੇ ਜੀ, ਇੱਕ ਅੱਧੀ ਵਾਰ ਇਹਨਾਂ ਦੀ ਸਾਂਝ ਬਣੀ ਹੈ, ਅੱਜ ਮੇਜਰ ਜੀ ਦੀ ਕਾਲ ਵੀ ਜਿਹੜੀ ਹੈ ਸਾਡੇ ਕੋਲ ਸ਼ੋਅ ਹੋ ਰਹੀ ਹੈ, ਸੋ ਬਿਲਕੁਲ ਤੁਹਾਡੇ ਨਾਲ ਵੀ ਸਾਂਝ ਬਣਾਵਾਂਗੇ। ਸੋ ਫਿਲਹਾਲ ਮਨਪ੍ਰੀਤ ਜੀ ਕੌਰ ਜਿਹੜੇ ਸਾਡੇ ਨਾਲ ਜੁੜੇ ਨੇ ਪਿੰਡ ਵਾਂਦਰ, ਇਹਨਾਂ ਦਾ ਚੱਲਦੇ ਇਹਨਾਂ ਵੱਲ। ਮਨਪ੍ਰੀਤ ਜੀ ਸਵਾਗਤ ਪ੍ਰੋਗਰਾਮ 'ਚ। ਗਗਨ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਨਪ੍ਰੀਤ ਜੀ, ਕੀ ਹਾਲ ਚਾਲ ਨੇ? ਬਹੁਤ ਵਧੀਆ ਜੀ। ਅੱਜ ਕੀ ਸੁਣਾਉਂਗੇ ਸਾਨੂੰ? ਮੈਂ ਸੁਣਾਉਂਗੀ ਚਰਖਾ। ਵਾਹ, ਡਾਲਿਆ? ਹਾਂਜੀ। ਚਾਹ ਮੈਂ ਬਣਾ ਲਈ, ਬੋਈਏ ਕੋਲੇ ਪੁਣੀਆਂ ਵਾਲਾ, ਫਿਰ ਠੀਕ ਹੈ ਜੀ, ਪਾ ਦਿਓ ਤਕੜੇ ਤੇ ਤੰਦ ਪਾਤਾ ਜੀ ਬਸ। ਚਲੋ ਜੀ। ਵਿੱਚ ਵੇੜੇ ਮੈਂ ਚਰਖਾ ਡੋਣੀਆਂ ਡੋਣੀਆਂ, ਤੰਦ ਪਿਆਰ ਤੇਰੇ ਦੀ ਪੌਣੀਆਂ, ਮੇਰੇ ਚਰਖੇ ਦੀ ਕੂਕਰ ਕਹਿੰਦੀ ਏ ਕਹਿੰਦੀ ਏ, ਮੈਨੂੰ ਤਾਂਗ ਤੇਰੀ ਵੇ ਰਹਿੰਦੀ ਏ। ਵਿੱਚ ਵੇੜੇ ਮੈਂ ਚਰਖਾ ਡੋਣੀਆਂ ਡੋਣੀਆਂ, ਵਿੱਚ ਵੇੜੇ ਮੈਂ ਚਰਖਾ ਡੋਣੀਆਂ, ਦੁੱਧ ਰਿੜਕਾਂ ਤੇ ਚੂੜਾ ਛਣ ਕੇ ਵੇਖ ਕਦੀ ਆ ਜਾ ਪਰੋਣਾ, ਬਣ ਕੇ ਵੇ ਕੰਡਾ ਕੱਢ ਦੇ ਦਿਲਾਂ ਚੋਂ ਦੂਰੀ ਦਾ, ਤੈਨੂੰ ਛੰਨਾ ਖਵਾਵਾਂ ਚੂਰੀ ਦਾ। ਵਿੱਚ ਵੇੜੇ ਮੈਂ ਚਰਖਾ ਡੋਣੀਆਂ ਡੋਣੀਆਂ, ਮੈਂ ਖੂਹੀ ਤੋਂ ਭਰਦੀਆਂ ਪਾਣੀ ਵੇ, ਕਿਸੇ ਪਾਸਿਓਂ ਆ ਜਾ ਦਿਲ ਜਾਨੀ ਵੇ, ਮੈਨੂੰ ਭਰਿਆ ਕੜਾ ਚਿਕਾ ਜਾਵੇ, ਦੋ ਮਿੱਠੜੇ ਬੋਲ ਸੁਣਾ ਜਾਵੇ, ਮੇਰੇ ਚਰਖੇ ਦੀ ਕੂਕਰ ਕਹਿੰਦੀ ਏ ਕਹਿੰਦੀ ਏ, ਵੇ ਮੈਨੂੰ ਤਾਂਗ ਤੇਰੀ ਹੀ ਰਹਿੰਦੀ ਏ। ਮੈਂ ਖੋਲ ਕੇ ਬਾਰੀ ਬੈਨੀਆਂ ਬੈਨੀਆਂ, ਵੇ ਆਉਂਦੇ ਜਾਂਦੇ ਨੂੰ ਤੱਕਦੀ ਰਹਿਨੀਆਂ, ਇਹ ਲੁਕ ਕੇ ਆਉਂਦੀਆਂ
संगा वे कदों आवें गली चों नंगा वे विच वेड़े मैं हो विच वेड़े मैं हाय विच वेड़े मैं चारिखा दोनिया दोनिया वे तंद प्यार तेरे दी पौनिया। धन्यवाद जी। क्या बात है, क्या बात है मनप्रीत जी, बहुत सोना चरखा। मैं कहनी हाँ इन्नी रीझ नाल सुनाया ना, अज तो जी करदा सी वी तुसी ए चरखे ते ना आ सोहणे जे सुरीले तंद पाउंदे रहो ते असी तुहाडे कोले बैठे रहिए ते सुनी जाइए। ते मैनूं लगदा वी इस सिचुएशन दे विच असी ना बहुत सारा सूत कत्त देणा, बड़े सारे गलोटे बन जाणे आ। पंज गलोटे लाते जी मैं। लाते बिलकुल बिलकुल। ते बस फिर हुण रंगण दी तैयारी करो उहनां नूं। ते बहुत वधिया लग्या मनप्रीत जी, बहुत सोहणा अंदाज, बहुत सोहणा। धन्यवाद जी, धन्यवाद, बहुत बहुत शुक्रिया। सो वाकई मनप्रीत जी कमाल करके ने जी, बड़ा प्यारा गीत सुना के। बिंदर भैन जी साडे नाल जुड़ गए ने बठिंडा तो, चलदे आ जी क्योंकि ए भी कला दे बड़े रंग रखदे ने, और पुराने विरासत दी गल करिए ते बड़ियां सोहणियां सोहणियां चीजां इन्हां ने संभालियां ने। देखिए फिर अज सानू की सुनाउणगे। सो स्वागत बिंदर जी प्रोग्राम च। हांजी बिंदर जी, बहुत बहुत स्वागत थोड़ा प्रोग्राम च। मैनूं लगदा जी बिंदर जी जी जिहड़े आ उन्हां दी कॉल साडे कोले डिसकनैक्ट हो गई है। खैर कोई गल नहीं, हुण इस वेले साडे नाल अज बड़े दिनां बाद कमल पंकज जी जुड़े ने। कमल पंकज जी वाल चलते हैं तो देखते हैं जी कमल पंकज जी की सानू सुना रहे ने। सो कमल पंकज जी स्वागत प्रोग्राम च। हाँ जी, सत श्री अकाल जी गगन जी, थोड़ा ते सारे सुनने वाले दा जी सत श्री अकाल जी। चरखा सुन लिया जी मनप्रीत जी दा, बहुत सोहना वधिया। क्या बात है, वाकई बहुत सोहना सी ना चरखा। ते कमल पंकज जी की सुना रहे हो? मैं तो गीत सुनने वाला, एक फिल्मी गीत है जी बहुत पुराना, आ जाओ फिर। मुस्कुराओ के जी नहीं लगता, मुस्कुराओ के जी नहीं लगता, पास आओ के जी नहीं लगता, मुस्कुराओ के जी नहीं लगता, ये खामोशी ये बेजुबानी क्यों, ये खामोशी ये बेजुबानी क्यों, छेड़ना दे कोई कहानी क्यों, छेड़ना दे कोई कहानी क्यों, गुनगुनाओ के जी नहीं लगता, गुनगुनाओ के जी नहीं लगता, मुस्कुराओ के जी नहीं लगता, पास हो तुम तो फिर भी तन्हाई, पास हो तुम है फिर भी तन्हाई, क्या नहीं प्यार की ये रुसवाई, क्या नहीं प्यार की ये रुसवाई, कुछ सुन। हेलो कमल पंकज जी, बहुत सोहना गीत तुसी सुना रहे सी, पर अफसोस है कि कॉल रीकनैक्ट होने लग गई है। मैनू लगता तुहाडे कोले इंटरनेट जिहड़ा उसकी दिक्कत आ गई है। खैर दोबारा तुसी साडे नाल सांझ बना सकते हो। सो बहुत ही प्यारा ते बहुत सोहना गीत जिहड़ा तुसी सुना रहे सी। सो वाकई अज साडे जिन्ने भी स्रोते ने ना, सारे दीआं आवाज़ां जिहड़ियां ने सानू वाकई कील के रख रहीआं ने। सो इन्नीआं प्यारीआं ते सुरीलीआं आवाज़ां सानू अज सुनन नूं मिल रहीआं ने। सो प्रोग्राम दे विच सुरजीत सिंह औलख जी जुड़ गए ने। सुरजीत औलख जी स्वागत प्रोग्राम च। हैलो सुरजीत सिंह औलख जी, तुहाडी कॉल भी जिहड़ी है रीकनैक्ट हो रही है, ते मैनूं लगदा वी अज वाकई इंटरनैट दिक्कत दे रहा, जां तां तुहाडे कोले आ या फिर मेरे कोले आ। ते जे मेरे कोले होई तां फिर मेरी आवाज़ तुहाडे कोले कट कट के पहुँच रही होगी। हुण तुसीं दस्सो कि की आवाज़ कट कट के पहुँच रही है, क्योंकि मैनूं सुनेहा च पता लग जो। सो सुरजीत औलख जी स्वागत प्रोग्राम च। हैलो
ਹਾਂਜੀ ਸੁਰਜੀਤ ਜੀ, ਸ਼ੁਕਰ ਹੈ ਤੁਹਾਡੀ ਆਵਾਜ਼ ਮੇਰੇ ਕੋਲ ਪਹੁੰਚੀ, ਕਿਉਂਕਿ ਮੈਨੂੰ ਤਾਂ ਰੀਕਨੈਕਟ ਦਾ ਸਾਈਨ ਦਿਖਾਈ ਦੇ ਰਿਹਾ ਸੀ, ਮੈਨੂੰ ਲੱਗਿਆ ਕਿ ਕਿਤੇ ਤੁਹਾਡੀ ਕਾਲ ਅੱਜ ਕਨੈਕਟ ਹੀ ਨਹੀਂ ਹੋਊਗੀ। ਕੀ ਸੁਣਾ ਰਹੇ ਹੋ ਅੱਜ? ਭੈਣ ਜੀ, ਅੱਜ ਮੈਂ ਤੁਹਾਡੇ ਉੱਪਰ ਹੀ ਇੱਕ ਰਚਨਾ ਲਿਖੀ ਹੋਈ ਆ। ਕਿਆ ਬਾਤ ਹੈ, ਅੱਜ ਤੇ ਮਤਲਬ ਮੈਨੂੰ ਲੱਗਦਾ ਵੀ ਮੈਨੂੰ ਨੀਂਦ ਨਹੀਂ ਆਉਣੀ। ਗਗਨ ਭੈਣ ਜੀ ਦੇ ਨਾਮ ਇੱਕ ਰਚਨਾ ਪੇਸ਼ ਕਰ ਰਿਹਾ ਜੀ ਮੈਂ ਜੀ। ਆ ਜਾਓ ਫਿਰ। ਹਾਂਜੀ, ਤੇ ਭੈਣ ਜੀ ਜਿਹੜੀ ਤੁਹਾਡੇ ਕੋਲ ਹੱਸਣ ਦੀ ਕਲਾ ਨਾ, ਇਹ ਮੇਰਾ ਖਿਆਲ ਕਿਸੇ ਕੋਲੇ ਹੋਰ ਹੋ ਨਹੀਂ ਸਕਦੀ ਜੀ। ਕਿਆ ਬਾਤ ਹੈ, ਸ਼ੁਕਰੀਆ, ਦਿਲੋਂ ਸ਼ੁਕਰੀਆ। ਹਾਂਜੀ, ਤੇ ਰਚਨਾ ਹੈਗੀ ਆ ਜੀ ਆਪਣੀ ਗਗਨ ਭੈਣ ਜੀ ਦੇ ਨਾਮ। ਸੋਮਵਾਰ ਤੋਂ ਸ਼ੁੱਕਰਵਾਰ ਤੱਕ ਰੌਣਕਾਂ ਖੂਬ ਲਗਾਉਂਦੇ, ਮੋਤੀਆਂ ਬਿਨਾਂ ਹਾਰ ਪਰੋਇਆ ਨਹੀਂ ਜਾਂਦਾ, ਹਾਸੇ ਖੁਸ਼ੀਆਂ ਬਾਜ ਨਹੀਂ ਆਉਂਦੇ। ਕਿਸਮਤ ਨਾਲ ਮਿਲ ਗਈ ਹੈ ਸ਼ਖਸੀਅਤ ਇੱਕ ਪਿਆਰੀ, ਰੇਡੀਓ ਚੰਨ ਪਰਦੇਸੀ ਨੂੰ ਮਿਲ ਗਈ ਹਾਸਿਆਂ ਦੀ ਇੱਕ ਪਟਾਰੀ। ਬੇਸਬਰੀ ਨਾਲ ਉਡੀਕਾਂ ਹੁੰਦੀਆਂ ਨੇ ਪ੍ਰੋਗਰਾਮ ਕਦੋਂ ਚੱਲੂ, ਕੌਲਰ ਇੱਕ ਦੂਜੇ ਤੋਂ ਮੂਹਰੇ ਹੋ ਕੇ ਜਲਦੀ ਨਾਲ ਥਾਂ ਮੱਲੂ। ਇਸ ਮੰਚ ਤੇ ਤਾਂ ਅਨੇਕਾਂ ਆਉਣ ਲਿਖਾਰੀ, ਰੇਡੀਓ ਚੰਨ ਪਰਦੇਸੀ ਨੂੰ ਮਿਲ ਗਈ ਹਾਸਿਆਂ ਦੀ ਇੱਕ ਪਟਾਰੀ। ਉਹ ਦਿਨ ਲੰਘੇ ਨਾ ਜਿੱਦਣ ਪ੍ਰੋਗਰਾਮ ਨਾ ਸੁਣੀਏ, ਸੋਚਾਂ ਰਹੀਏ ਸੋਚਦੇ ਜੀ, ਇਸ ਦਾ ਹੀ ਤਾਣਾ ਬਾਣਾ ਬੁਣੀਏ। ਕਾਲਾਂ ਤੇ ਕਾਲਾਂ ਆਉਂਦੀਆਂ ਨੇ, ਮਸਾਂ ਮਿਲਦੀ ਇੱਥੇ ਵਾਰੀ, ਰੇਡੀਓ ਚੰਨ ਪਰਦੇਸੀ ਨੂੰ ਮਿਲ ਗਈ ਹਾਸਿਆਂ ਦੀ ਇੱਕ ਪਟਾਰੀ। ਕਿਆ ਬਾਤ ਹੈ, ਇਸ ਕਲਾ ਮੰਚ ਤੇ ਤਾਂ ਸੁਣਦੇ ਹਾਂ ਖੂਬ ਰਚਨਾਵਾਂ, ਸਾਡੇ ਨਾਲ ਨਾਲ ਚੱਲੋ ਜੀ, ਦੱਸਦੀ ਗਗਨ ਭੈਣ ਸਰਨਾਵਾਂ। ਪ੍ਰੋਗਰਾਮ ਕਰਦੀ ਵੱਧ ਚੜ ਕੇ ਹਿੰਮਤ ਕਦੇ ਨਾ ਹਾਰੀ, ਰੇਡੀਓ ਚੰਨ ਪਰਦੇਸੀ ਨੂੰ ਮਿਲ ਗਈ ਹਾਸਿਆਂ ਦੀ ਇੱਕ ਪਟਾਰੀ। ਕਿਆ ਬਾਤ ਹੈ, ਜੁੜ ਜਾਓ ਰੇਡੀਓ ਚੰਨ ਪਰਦੇਸੀ ਨਾਲ, ਬੁੱਢਾ ਹੋਵੇ ਜਾਂ ਨਿਆਣਾ। ਕਵਿਤਾ ਸੁਣਾ ਰਿਹਾ ਹੈ ਜੀ ਸੁਰਜੀਤ ਸਿੰਘ ਔਲਖ ਹਰਾਮਿਆਣਾ, ਕਦੇ ਤੋੜਦਾ ਨਹੀਂ ਲਾਉਂਦਾ ਜੋ ਇਸ ਚੈਨਲ ਨਾਲ ਯਾਰੀ, ਰੇਡੀਓ ਚੰਨ ਪਰਦੇਸੀ ਨੂੰ ਮਿਲ ਗਈ ਹਾਸਿਆਂ ਦੀ ਇੱਕ ਪਟਾਰੀ, ਰੇਡੀਓ ਚੰਨ ਪਰਦੇਸੀ ਨੂੰ ਮਿਲ ਗਈ ਗਗਨ ਭੈਣ ਪਿਆਰੀ। ਧੰਨਵਾਦ ਭੈਣ ਜੀ, ਸੁਰਜੀਤ ਸਿੰਘ ਔਲਖ ਹਰਾਮਿਆਣਾ ਜੀ। ਸੁਰਜੀਤ ਜੀ, ਮੇਰੇ ਕੋਲ ਸ਼ਬਦ ਨਹੀਂ ਹੈਗੇ ਤੁਹਾਡੇ ਸਾਰਿਆਂ ਦੇ ਇੰਨੇ ਪਿਆਰ ਦੇ ਵਾਸਤੇ। ਸੋ ਬਾਕੀ ਤੁਸੀਂ ਬਹੁਤ ਸੋਹਣੀਆਂ ਕਲਮਾਂ ਦੇ ਧਾਰਨੀ ਹੋ ਸਾਰੇ, ਅਤੇ ਇੰਨੇ ਸੋਹਣੇ ਸ਼ਬਦਾਂ ਨੂੰ ਬਹੁਤ ਸੋਹਣੇ ਢੰਗ ਦੇ ਨਾਲ ਪਿਰੋਨੇ ਹੋ। ਸੋ ਦਿਲੋਂ ਸ਼ੁਕਰੀਆ, ਦਿਲੋਂ ਧੰਨਵਾਦ, ਅਤੇ ਨਾਲ ਨਾਲ ਢੇਰ ਸਾਰੀਆਂ ਦੁਆਵਾਂ ਕਿ ਤੁਹਾਡੀਆਂ ਇਹ ਕਲਮਾਂ ਐਵੇਂ ਹੀ ਕਮਾਲ ਕਰਦੀਆਂ ਰਹਿਣ ਔਰ ਰਹਿੰਦੀ ਦੁਨੀਆਂ ਦੇ ਵਿੱਚ ਸਾਰਿਆਂ ਦੇ ਦਿਲਾਂ 'ਤੇ ਆਪਣੀ ਛਾਪ ਛੱਡਦੀਆਂ ਰਹਿਣ, ਜਿਵੇਂ ਕਿ ਮੇਰੇ ਜੀ। ਹਾਂਜੀ ਭੈਣ ਜੀ, ਤੁਹਾਡੇ ਹਾਸੇ ਦੀ ਕਲਾ ਨੂੰ ਵੇਖ ਕੇ ਮੈਂ ਸਪੈਸ਼ਲ ਰਚਨਾ ਲਿਖੀ ਹੈ ਜੀ ਤੁਹਾਡੇ ਤੇ। ਸੋ ਦਿਲੋਂ ਸ਼ੁਕਰੀਆ ਸੁਰਜੀਤ ਜੀ, ਬਹੁਤ ਵਧੀਆ ਲੱਗਿਆ, ਬਹੁਤ ਸੋਹਣੀ ਤੁਹਾਡੀ ਕਲਮ, ਅਤੇ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਕਿਹੜੇ ਸ਼ਬਦਾਂ ਦੇ ਨਾਲ ਅੱਜ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਾਂ। ਸੋ ਬਹੁਤ ਬਹੁਤ ਸ਼ੁਕਰੀਆ ਦਿਲੋਂ ਕਿ ਤੁਸੀਂ ਇਸ ਮੰਚ 'ਤੇ ਇਸ ਪ੍ਰੋਗਰਾਮ ਦੇ ਨਾਲ ਜੁੜਿਓ। ਸੋ ਮੇਰੀਆਂ ਦੁਆਵਾਂ ਕਿ ਹਮੇਸ਼ਾ ਮੰਚ ਸਾਡੇ ਨਾਲ ਰਹੇ, ਅਤੇ ਤੁਸੀਂ ਵੀ ਹਮੇਸ਼ਾ ਸਾਡੇ ਨਾਲ ਰਹੋ। ਸ਼ੁਕਰੀਆ ਪ੍ਰੋਗਰਾਮ ਨਾਲ ਜੁੜਨ ਦੇ ਲਈ। ਸੋ ਵਾਕਿਆ ਜੀ, ਬਹੁਤ ਸੋਹਣੀ ਰਚਨਾ ਅਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਸ਼ਬਦਾਂ ਨੂੰ ਪਿਰੋਇਆ। ਸੋ ਜਸਵਿੰਦਰ ਜੀ ਨਾ, ਕੱਲ੍ਹ ਵੀ ਬਹੁਤ ਸਾਰੀਆਂ ਕਾਲਾਂ ਕਰਦੇ ਰਹੇ, ਪਰਸੋਂ ਵੀ ਕਰਦੇ ਰਹੇ, ਅਤੇ ਮੈਨੂੰ ਪਤਾ ਵੀ ਇਹਨਾਂ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਇਕੱਠੀਆਂ ਹੋਣਗੀਆਂ। ਸੋ ਅੱਜ ਆਪਾਂ ਜਸਵਿੰਦਰ ਜੀ ਨੂੰ ਔਨ ਏਅਰ ਜਿਹੜਾ ਜ਼ਰੂਰ ਲੈ ਕੇ ਆਵਾਂਗੇ ਅਤੇ ਸਾਂਝ ਪਾਵਾਂਗੇ। ਚੱਲਦੇ ਹਾਂ ਜੀ ਜਸਵਿੰਦਰ ਜੀ ਵੱਲ, ਫਿਰ ਮੈਂ ਤੁਹਾਨੂੰ ਮੈਸੇਜ ਪੜ੍ਹ ਕੇ ਸੁਣਾਉਣੇ ਨੇ। ਰਣਦੀਪ ਕੌਰ ਖੰਗੂੜਾ ਜੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਵੱਲ ਵੀ ਆਵਾਂਗੇ। ਜਸਵਿੰਦਰ ਜੀ, ਸਵਾਗਤ ਪ੍ਰੋਗਰਾਮ 'ਚ ਜੀ। ਗਗਨ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਜੀ। ਹਾਂਜੀ ਗਗਨ, ਸਾਰੇ ਬਹੁਤ ਵਧੀਆ। ਮਨਪ੍ਰੀਤ ਦਾ ਗਾਣਾ ਵੀ ਬਹੁਤ ਸੋਹਣਾ ਸੀ, ਗੁਲਾਟੀ ਸਾਹਿਬ ਤੇ ਬਾਕੀ ਸਾਰੇ। ਅੱਛਾ, ਸਭ ਤੋਂ ਪਹਿਲਾਂ ਆਪਣੇ ਵੀਰ ਜੀ ਦਾਨੀ ਜੀ ਆਏ ਸੀ, ਤੇ ਉਹਨਾਂ ਤੋਂ ਪਹਿਲਾਂ ਇੱਕ ਬਾਈ ਜੀ ਹੋਰ ਆਏ ਸੀਗੇ ਨਾ, ਉਹ ਥੋੜਾ ਜਿਹਾ ਉਹ ਗਗਨ ਅਸੀਂ ਹੁਣ ਟਰੱਕ ਦਵਿੰਦਰ ਦੀ ਭੁੱਲਰ ਮੈਂ ਕਹਿੰਦਾ ਕੁਛ ਨੀ ਹੁੰਦਾ, 60-60 ਸਾਲ ਦੀ ਉਮਰ ਚ ਕਹਿੰਦਾ ਥੋੜਾ ਡੰਡ ਬੈਠਕਾ ਮਾਰਿਆ ਕਰ ਯਾਰ, ਅਗਲੀ ਵਾਰ ਮੈਂ ਤੁਹਾਨੂੰ ਗਾਣੇ ਦੇ ਦਿਨਾ, ਮੈਂ ਕੀ ਕਹਿੰਦੇ ਨੇ ਬੋਲ ਦੋ ਹਨਾ, ਉਹ ਗਾਉਣਗੇ ਇਹ ਭੁੱਲਰ ਸਾਹਿਬ ਹਨਾ। ਠੀਕ ਹੈ, ਇਹ ਮੁਹੰਮਦ ਸਦੀਕ ਤੇ ਰਣਜੀਤ ਕੌਰ ਦਾ ਗਾਣਾ, ਉਹ ਲੈ ਕੇ ਆਉਣ। ਰਣਜੀਤ ਕੌਰ ਕਹਿੰਦੀ ਆ, ਆਪਾਂ ਦੋਵੇਂ ਚੱਲੀਏ ਮੱਸਿਆ ਤੇ ਨਾਉਣ, ਉਹ ਅੱਗੋਂ ਕਹਿੰਦਾ ਨੀ ਮੈਨੂੰ ਦੱਸ ਬੱਲੀਏ ਰੋਡੂ ਪੋਡੂ ਸਾਂਭੂ ਕੌਣ, ਇਹ ਗਾਣਾ ਲੈ ਕੇ ਆਉਣ ਜੀ, ਤਾਂ ਸਾਡਾ ਟਰੱਕ ਚੱਲਣਾ ਸਵੇਰੇ ਸਵੇਰੇ ਇੱਥੇ, ਬੁਢਾਪਾ ਬੁਢੂਪਾ ਲੈ ਕੇ ਨਾ ਮੇਰਾ ਤਾਂ ਟਰੱਕ ਰੁਕਣ ਲੱਗ ਜਾਂਦਾ ਫਿਰ। ਕੋਈ ਗੱਲ ਨੀ ਦਵਿੰਦਰ ਜੀ, ਤੁਹਾਡਾ ਗੀਤ ਜਿਹੜਾ ਨਾ ਦਵਿੰਦਰ ਸਿੰਘ ਭੁੰਦੜ ਜੀ ਤੱਕ ਪਹੁੰਚ ਗਿਆ, ਤੇ ਅਗਲੀ ਵਾਰ ਫਿਰ ਆ ਗੀਤ ਜਿਹੜਾ ਪੱਕਾ ਲੈ ਕੇ ਆਉਣਗੇ ਆਪਾਂ, ਜਿਹੜਾ ਉਹਨਾਂ ਦਾ ਸੁਨੇਹਾ ਪਹੁੰਚਾਤਾ ਹੈ। ਹਾਂ, ਉਹ ਨਾਲੇ ਨਾਲੇ ਗਗਨ, ਹੈਲੋ, ਹਾਂਜੀ ਬੋਲੋ ਬੋਲੋ। ਮੇਰੇ ਦਾਜ ਦੀ ਪੇਟੀ ਨੀ ਖੁੱਲੀ, ਦੁਬਾਰਾ ਲੈ ਕੇ ਆਇਓ ਦਾਜ ਦੂਜ ਵਾਲਾ ਪ੍ਰੋਗਰਾਮ ਭਾਈ ਦੁਬਾਰਾ ਹਨਾ।
ਹੰਸੇ ਦੀ ਘਰ ਵਾਲੀ ਸਵੈਟਰ ਲੈ ਕੇ ਆਈ ਹੈ ਹਨਾ। ਹਾਂ ਹਾਂ ਮੈਂ ਦੇਖਦਾ ਮੇਰੇ ਵਾਲੇ ਚ ਕੀ ਨਿਕਲਦਾ, ਫਿਰ ਆਪਾਂ ਇਹਦੇ ਉੱਪਰ ਚ ਕਰ ਦੇਣੀ ਲੱਤ, ਕੋਈ ਗੱਲ ਨੀ। ਅੱਛਾ ਠੀਕ ਹੈ ਜਸਵਿੰਦਰ ਜੀ, ਕੋਈ ਨੀ, ਆਉਣ ਵਾਲੇ ਦਿਨਾਂ ਚ ਨਾ ਆਪਾਂ ਦਾਜ ਦਾ ਜਿਹੜਾ ਟੋਪਿਕ ਹੈ ਦੁਬਾਰਾ ਲੈ ਕੇ ਆਵਾਂਗੇ। ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ। ਮੈਨੂੰ ਪਤਾ ਸੀ ਵੀ ਤੁਹਾਡੇ ਮਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਰਹਿ ਗਈਆਂ ਨੇ, ਬੜੇ ਦਿਨ ਹੋ ਗਿਆ ਕਿ ਤੁਹਾਡੀ ਸਾਂਝ ਸਾਡੇ ਨਾਲ ਬਣੀ ਨਹੀਂ ਹੈ। ਸੋ ਪ੍ਰੋਗਰਾਮ 'ਚ ਨਾ ਮੇਰੇ ਕੋਲ ਸੁਨੇਹੇ ਵੀ ਆਏ ਆ, ਚੱਲਦਿਆਂ ਸੁਨੇਹਿਆਂ ਵੱਲ ਫਿਰ ਜੇ ਸਮਾਂ ਬਚਿਆ ਤਾਂ ਆਪਾਂ ਰਣਦੀਪ ਜੀ ਨਾਲ ਸਾਂਝ ਜ਼ਰੂਰ ਪਾਵਾਂਗੇ। ਸੋ ਮੇਰੇ ਕੋਲ ਬਹੁਤ ਪਿਆਰੇ ਪਿਆਰੇ ਤੁਹਾਡੇ ਮੈਸੇਜਸ ਵੀ ਪਹੁੰਚੇ ਆ, ਅਤੇ ਅੱਜ ਛੱਡਣੇ ਨਹੀਂ ਹੈ ਕਿਉਂਕਿ ਬਹੁਤ ਹਾਸੇ ਵਾਲੇ ਮੈਸੇਜ ਵੀ ਆ। ਸੋ ਕਮਲ ਪੰਕਜ ਜੀ ਕਹਿ ਰਹੇ ਗਗਨ ਜੀ ਸ਼ਾਇਦ ਆਪ ਗੀਤ ਸੁਣ ਨਹੀਂ ਸਕੇ, ਮੁਝੇ ਐਸਾ ਲੱਗਾ। ਨਹੀਂ ਨਹੀਂ ਕਮਲ ਪੰਕਜ ਜੀ, ਤੁਹਾਡਾ ਗੀਤ ਪੂਰਾ ਸੁਣਿਆ, ਪਰ ਬਾਅਦ ਵਿੱਚ ਨਾ ਵਿੱਚੋਂ ਐਂਡ ਜੇ 'ਤੇ ਜਾ ਕੇ ਰੀਕਨੈਕਟ ਫੋਨ ਹੋਣ ਲੱਗ ਗਿਆ, ਨੈਟਵਰਕ ਦੀ ਦਿੱਕਤ ਆ ਗਈ ਸੀ ਜਿਹਦੇ ਕਰਕੇ ਗੀਤ ਰਹਿ ਗਿਆ। ਅਗਲੀ ਵਾਰ ਅਸੀਂ ਨਾ ਤੁਹਾਡੇ ਤੋਂ ਪੂਰਾ ਗੀਤ ਸੁਣਾਂਗੇ ਅਤੇ ਤੁਸੀਂ ਬਿਲਕੁਲ ਪ੍ਰੋਗਰਾਮ ਦੇ ਵਿੱਚ ਪਹਿਲੇ ਸਰੋਤੇ ਬਣ ਕੇ ਆਓਗੇ। ਅਤੇ ਨਾਲ ਨਾਲ ਰਾਮ ਸਿੰਘ ਜੀ ਫੁੱਲਮਿੱਟੀ ਤੋਂ ਕਹਿ ਰਹੇ ਹੈਗੇ ਬਹੁਤ ਵਧੀਆ ਰਚਨਾ ਗਿਆਨ ਗੁਲਾਟੀ ਜੀ ਦੀ, ਗਿੱਲੀ ਗਿੱਲੀ ਰਚਨਾ ਵਾਹ ਕਮਾਲ, ਬਹੁਤ ਵਧੀਆ ਲੱਗਿਆ। ਮਨਪ੍ਰੀਤ ਭੈਣੇ ਦੱਸੋ ਇੱਕ ਦਿਨ ਦੇ ਵਿੱਚ ਵੱਧ ਤੋਂ ਵੱਧ ਕਿੰਨਾ ਸੂਤ ਕੱਤਿਆ ਤੁਸੀਂ? ਵਾਹ ਜੀ ਵਾਹ, ਸੁਰਜੀਤ ਔਲਖ ਜੀ ਕਿਆ ਬਾਤ ਹੈ, ਕਹਿੰਦੇ ਰੰਗ ਬਣ ਗਏ ਨੇ। ਭੀਮ ਸੈਨ ਜੀ ਕਹਿ ਰਹੇ ਕਿ ਸਾਰੇ ਸਰੋਤਿਆਂ ਦੀਆਂ ਆਵਾਜ਼ਾਂ ਬਾ ਕਮਾਲ, ਗਗਨ ਜੀ ਵਾਸਤੇ ਜੋ ਰਚਨਾਵਾਂ ਲਿਖੀਆਂ ਬੜੀਆਂ ਵਧੀਆ ਲੱਗੀਆਂ। ਸੋ ਵਾਕਈ ਸੱਚਾਈ ਬਿਆਨ ਕੀਤੀ ਹੈ ਸਰੋਤਿਆਂ ਨੇ, ਸ਼ੁਕਰੀਆ ਭੀਮ ਜੀ। ਮਨਪ੍ਰੀਤ ਕੌਰ ਵਾਂਦਰ ਭੈਣ ਜੀ ਨੇ ਬਹੁਤ ਵਧੀਆ ਚਰਖਾ ਕੱਤਿਆ, ਆਵਾਜ਼ ਬੜੀ ਬੁਲੰਦ ਅਤੇ ਬਹੁਤ ਵਧੀਆ ਲੱਗਿਆ। ਗੁਰਦੀਪ ਦਾਨੀ ਜੀ ਕਹਿ ਰਹੇ ਨੇ, ਜਗਤਾਰ ਸਿੰਘ ਰਾਏ ਜੀ ਵਿਨੀਪੈਕ ਤੋਂ ਪ੍ਰੋਗਰਾਮ ਦੇ ਨਾਲ ਜੁੜਿਆ, ਬਹੁਤ ਹੀ ਸੋਹਣਾ ਪ੍ਰੋਗਰਾਮ, ਰੰਗਾ ਰੰਗ ਪ੍ਰੋਗਰਾਮ, ਘੰਟੇ ਦਾ ਪਤਾ ਨਹੀਂ ਲੱਗਿਆ ਜੀ ਕਿਵੇਂ ਲੰਘਿਆ। ਜਗਦੇਵ ਜੀ ਬਾਰਸੀਲੋਨਾ ਤੋਂ ਕਹਿ ਰਹੇ ਆ ਜੀ ਸੋਹਣਾ ਪ੍ਰੋਗਰਾਮ, ਔਰ ਵਾਕਈ ਸਮੇਂ ਦਾ ਪਤਾ ਨਹੀਂ ਲੱਗਦਾ ਸੁਰਜੀਤ ਸਿੰਘ ਔਲਖ ਜੀ ਪ੍ਰੋਗਰਾਮ ਦੇ ਨਾਲ। ਅਤੇ ਸੁਰਜੀਤ ਸਿੰਘ ਔਲਖ ਜੀ ਵੀ ਸਾਰਿਆਂ ਦੀ ਜਿਹੜੀ ਕਲਾਕਾਰੀ ਉਸਨੂੰ ਪਸੰਦ ਕਰ ਰਹੇ ਨੇ। ਔਰ ਰਸ਼ਪਾਲ ਜੀ ਕਹਿ ਰਹੇ ਕਿ ਮਨਪ੍ਰੀਤ ਜੀ ਦੇ ਚਰਖੇ ਨੇ ਕਹਿੰਦੇ ਕੀਲ ਕੇ ਰੱਖ ਦਿੱਤਾ। ਪਰਮਿੰਦਰ ਖਹਿਰਾ ਜੀ ਕਹਿ ਰਹੇ ਨੇ ਜੀ ਕਿ ਅੱਜ ਮਨਪ੍ਰੀਤ ਜੀ ਦਾ ਬਲੱਡ ਘਟਿਆ ਲੱਗਦਾ। ਗੱਲ ਤੁਹਾਡੀ ਸਹੀ ਹੈ, ਜਦੋਂ ਬਲੱਡ ਘਟਿਆ ਹੋਵੇ ਤੇ ਫਿਰ ਨਾ ਬੰਦਾ ਜਿਹੜੇ ਕੰਮ 'ਚ ਲੱਗ ਜਾਏ ਉਹੀ ਕਰੀ ਜਾਂਦਾ। ਅੱਜ ਤਾਂ ਸੂਤ ਵੀ ਕੱਤ ਕੇ ਮੈਂ ਕਹਿੰਦੀ ਹਾਂ ਸੁਰੀਲਾ ਗਾਣਾ ਸੁਣਾ ਕੇ ਗਿਆ, ਦੇਖ ਲਓ ਵੀ ਕਿਤੇ ਤੰਦ ਨਹੀਂ ਟੁੱਟਣ ਦਿੱਤੀ ਅੱਜ ਉਹਨਾਂ ਨੇ। ਅਤੇ ਸੁਰਜੀਤ ਜੀ ਬਹਿਰੀਨ ਤੋਂ ਪ੍ਰੋਗਰਾਮ ਦੇ ਨਾਲ, ਸੁਰਜੀਤ ਜੀ ਅੱਜ ਤੁਹਾਡੀਆਂ ਵੀ ਬਹੁਤ ਸਾਰੀਆਂ ਮਿਸ ਕਾਲ ਹੈ, ਸਾਨੂੰ ਅਫਸੋਸ ਹੈ ਕਿ ਅੱਜ ਤੁਹਾਡੀ ਕਾਲ ਜਿਹੜੀ ਹੈ ਨਹੀਂ ਕਨੈਕਟ ਹੋਈ ਅਤੇ ਸਾਨੂੰ ਤੁਹਾਡੀ ਆਵਾਜ਼ 'ਚ ਗੀਤ ਸੁਣਨ ਨੂੰ ਨਹੀਂ ਮਿਲਿਆ, ਕਿਉਂਕਿ ਬਹੁਤ ਹੀ ਪਿਆਰੀ ਆਵਾਜ਼ ਦੇ ਤੁਸੀਂ ਧਾਰਨੀ ਹੋ ਅਤੇ ਬਹੁਤ ਵਧੀਆ ਸੀ ਜੀ ਅੱਜ ਦਾ ਪ੍ਰੋਗਰਾਮ, ਦਿਲੋਂ ਸ਼ੁਕਰੀਆ। ਰਾਮਜੀਤ ਖੰਗੂੜਾ ਜੀ ਕਹਿ ਰਿਹਾ ਕਿ ਕਦੇ ਕਦੇ ਸਾਨੂੰ ਵੀ ਯਾਦ ਕਰ ਲਿਆ ਕਰੋ ਗਿਆਨ ਜੀ, 1991 ਦੇ ਸਟੂਡੈਂਟ ਆ ਰੇਡੀਓ ਦੇ। ਰਣਦੀਪ ਕੌਰ ਖੰਗੂੜਾ ਜੀ ਵੱਲੋਂ ਬਹੁਤ ਪਿਆਰਾ ਜਿਹੜਾ ਆਡੀਓ ਮੈਸੇਜ ਪਹੁੰਚਿਆ ਅਤੇ ਲਾਈਨਾਂ ਪਹੁੰਚਿਆ ਨੇ, ਕਹਿੰਦੇ ਪਾਗਲ ਕਰਤਾ ਇਸ਼ਕ ਤੇਰੇ ਨੇ ਹੋਸ਼ ਨਾ, ਬਾਕੀ ਖਬਰ ਕੋਈ ਨਾ, ਕੀ ਹਾਲ ਤੂੰ ਕੀਤਾ ਮੇਰਾ ਹੈ ਫਿਰ ਵੀ ਤੈਨੂੰ ਕਦਰ ਕੋਈ ਨਾ, ਤੈਨੂੰ ਸੱਜਣਾ ਮੇਰੀ ਉਮਰ ਵੀ ਲੱਗ ਜੇ ਹੁਣ ਚੁੱਪ ਅਗਰ ਮਗਰ ਕੋਈ ਨਾ। ਰਣਦੀਪ ਕੌਰ ਕੰਗੂੜਾ ਕਿਆ ਬਾਤ ਹੈ ਰਣਦੀਪ ਜੀ, ਬਾ ਕਮਾਲ ਕਲਮ। ਸੁਖਵਿੰਦਰ ਸੁੱਖਾ ਜੀ ਬਠਿੰਡਾ ਤੋਂ ਪ੍ਰੋਗਰਾਮ ਦੇ ਨਾਲ ਜੁੜੇ ਨੇ। ਗਗਨ ਜੀ ਸਤਿ ਸ਼੍ਰੀ ਅਕਾਲ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ। ਅਤੇ ਮਲਕੀਤ ਸਿੰਘ ਘੁੜਿਆਣਾ ਜੀ, ਤੁਹਾਡੇ ਤੋਂ ਮਾਫੀ ਕਿਹਾ, ਜੋ ਆਡੀਓ ਮੈਸੇਜ ਰਹਿ ਗਏ ਨੰਨੇ ਮੁੰਨੇ ਬੱਚਿਆਂ ਦੇ ਮੈਸੇਜ ਜੋ ਮੇਰੇ ਕੋਲ ਪਹੁੰਚੇ ਉਹ ਵੀ ਰਹਿ ਗਏ, ਉਹਨਾਂ ਲਈ ਵੀ ਮਾਫੀ। ਕੋਸ਼ਿਸ਼ ਕਰੂੰਗੀ ਇੱਕ ਦਿਨ ਪ੍ਰੋਗਰਾਮ ਨਾ ਸਪੈਸ਼ਲ ਆਡੀਓ ਮੈਸੇਜਸ 'ਤੇ ਹੀ ਰੱਖਾਂ। ਸੋ ਤੁਹਾਡੇ ਆਡੀਓ ਮੈਸੇਜ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਸੋ ਹੁਣ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੂੰਗੀ ਕਿਉਂਕਿ ਗੁਰਪ੍ਰੀਤ ਚਾਹਲ ਜੀ ਜਿਹੜੇ ਆ ਬਿਲਕੁਲ ਜੀ ਆਪਣੀਆਂ ਬੱਤੀਆਂ ਸਟੂਡੀਓ ਦੀਆਂ ਔਨ ਕਰ ਚੁੱਕੇ ਨੇ, ਅਤੇ ਹੁਣ ਗਗਨ ਜਿਹੜੀ ਆ ਉਸਨੂੰ ਆਪਣੇ ਸਟੂਡੀਓ ਦੀਆਂ ਬੱਤੀਆਂ ਬੰਦ ਕਰਨੀਆਂ ਪੈਣੀਆਂ ਨੇ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਫੀਡਬੈਕ ਜ਼ਰੂਰ ਦੇ ਦਿਓ। ਦਰਸ਼ਨ ਸਿੰਘ ਬਸਰਾਉਣ ਜੀ ਨੂੰ 815-557-5191 'ਤੇ, ਸਰਵਨ ਸਿੰਘ ਟਿਵਾਣਾ ਜੀ ਨੂੰ ਫੀਡਬੈਕ ਦੇਣ ਦੇ ਲਈ ਨੰਬਰ ਡਾਇਲ ਕਰਨਾ 2906-7045 info@chanpardesi.com 'ਤੇ ਈਮੇਲ ਦੇ ਜ਼ਰੀਏ ਵੀ ਫੀਡਬੈਕ ਸਾਂਝੀ ਕਰ ਸਕਦੇ ਹੋ। ਅਤੇ ਨਾਲ ਨਾਲ ਪ੍ਰੋਗਰਾਮ ਦਾ ਜਦੋਂ ਯੂਟਿਊਬ ਲਿੰਕ ਤੁਹਾਡੇ ਕੋਲ ਪਹੁੰਚਦਾ ਕਿਰਪਾ ਕਰਕੇ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਪ੍ਰੋਗਰਾਮ ਬਹੁਤ ਚੰਗਾ ਲੱਗਦਾ, ਸਾਂਝ ਜ਼ਰੂਰ ਬਣਾਉਣੀ ਹੈ। ਅਤੇ ਹੁਣ ਦਿਓ ਫਿਰ ਗਗਨਦੀਪ ਨੂੰ ਇਜਾਜ਼ਤ, ਅੱਜ ਦਾ ਪ੍ਰੋਗਰਾਮ ਹੁੰਦਾ ਇੱਥੇ ਹੀ ਸਮਾਪਤ। ਕੱਲ੍ਹ ਫਿਰ ਮਿਲਾਂਗੇ ਨਵੇਂ ਵਿਸ਼ੇ ਦੇ ਨਾਲ ਨਵੇਂ ਪ੍ਰੋਗਰਾਮ ਦੇ ਵਿੱਚ। ਤਦ ਤੱਕ ਦੇ ਲਈ ਜੁੜੇ ਰਹੋ ਚੰਨ ਪਰਦੇਸੀ ਰੇਡੀਓ ਦੇ ਨਾਲ।